सैलाबे तूफान होता है। शहीदों की कतलगाह से क्या बेहतर है काबा, शहीदों की खाक पे थुकदा भी कुर्बान होता है। दिन दुनिया दे पातशाह खंडा ब्रह्मंडा दे मालक दौलता बरकतां दे देने वाले बारी बरहक सतगुरु सतगुरु धन गुरु ग्रंथ साहिब महाराज जिया दी पावन पवित्र निगी गोदा निग मान रही संगत जीओ वड्डियां पग्गां वाले ओ अमर शहीद धन धन बाबा दीप सिंह जिया के जन्म स्थान ते सजे बैठे हो। प्यारियो बाबा दीप सिंह जिया दी की गल करिए, याद रखो प्यारियो भगती विच्चों ही शक्ति पैदा होती है। असी सारे ही जानते हैं कि बाबा जिया के कोल 18 सेर का खंडा सी, पर बहुते घट जानते वह खंडा चुकन की शक्ति कितों आई। प्यारियो भगती विच्चों ही शक्ति पैदा होती है। जिथे बाबा जिया दे कोल 18 सेर का खंडा सी ना प्यारियो, उत्थे सरंदा भी सी। हर रोज सरंदा बजा के बाबा जी आसा दी वार दा कीर्तन करया करदे सन। बंदगी एडी कु गुरु गुरु करदे ही रहना,
ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮਿਲਾਪ ਹੋਇਆ ਆਨੰਦਪੁਰੀ ਦੀ ਧਰਤੀ ਤੇ 18 ਸਾਲ ਦੀ ਉਮਰ ਸੀ ਮੇਰੇ ਸਤਿਗੁਰਾਂ ਨੇ ਆਪਣੇ ਦਸਤੇ ਮੁਬਾਰਕ ਦੇ ਨਾਲ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਨਾਮ ਦੀਪੇ ਤੋਂ ਦੀਪ ਸਿੰਘ ਰੱਖ ਦਿੱਤਾ ਤੇ ਪਿਆਰੇ ਜਦੋਂ ਮੇਰੇ ਸਤਿਗੁਰਾਂ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਤਿਆਰ ਕਰਵਾਇਆ ਜਦੋਂ ਭਾਈ ਮਨੀ ਸਿੰਘ ਜੀ ਗੁਰਬਾਣੀ ਲਿਖ ਰਹੇ ਸਨ ਸਤਿਗੁਰੂ ਜੀ ਗੁਰਬਾਣੀ ਲਿਖਾ ਰਹੇ ਸਨ ਸਿੰਘ ਬੈਠੇ ਸੰਗਤਾਂ ਬੈਠੀਆਂ ਗੁਰਬਾਣੀ ਲਖਾਉਂਦਿਆਂ ਲਖਾਉਂਦਿਆਂ ਪੰਕਤੀ ਆਈ ਜੋ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ 1411 ਅੰਕ ਤੇ ਸੁਸ਼ੋਭਿਤ ਹੈ ਜਿਉਂ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ ਬਾਬਾ ਜੀ ਕਹਿਣ ਲੱਗੇ ਸਤਿਗੁਰੂ ਕੋਈ ਸ਼ੀਸ ਤਲੀ ਤੇ ਧਰ ਕੇ ਵੀ ਆ ਸਕਦਾ ਮੇਰੇ ਸਤਿਗੁਰੂ ਜੀ ਬਾਬਾ ਦੀਪ ਸਿੰਘ ਜੀ ਵੱਲ ਵੇਖੀ ਜਾ ਰਹੇ ਕਹਿਣ ਲੱਗੇ ਦੀਪ ਸਿੰਘਾ ਮੈਨੂੰ ਕਿਸੇ ਹੋਰ ਦਾ ਤੇ ਪਤਾ ਨਹੀਂ ਪਰ ਤੁਸੀਂ ਸ਼ੀਸ ਤਲੀ ਤੇ ਧਰ ਕੇ ਜ਼ਰੂਰ ਆਵੋਗੇ ਤੇ ਅੱਜ ਪਿਆਰੀਓ ਬਾਬਾ ਦੀਪ ਸਿੰਘ ਜੀ ਦੇ ਖੜਕੇ ਖੰਡੇ ਦੀਆਂ ਗੱਲਾਂ ਘਰ ਘਰ ਵਿੱਚ ਹੁੰਦੀਆਂ ਨੇ ਤੇ ਆਓ ਪਿਆਰੀਓ ਸਾਵਧਾਨ ਹੋ ਜਾਵੋ ਜਦੋਂ ਅਸੀਂ ਆਪਣੀ ਕੌਮ ਦੇ ਸ਼ਹੀਦਾਂ ਮੁਰੀਦਾਂ ਹੱਠੀਆਂ ਚੱਪੀਆਂ ਨੂੰ ਯਾਦ ਕਰ ਲੈਂਦੇ ਹਾਂ ਨਾ ਉਹ ਸਾਡੇ ਵਿੱਚ ਹਾਜ਼ਰ ਅਤੇ ਨਾਜ਼ਰ ਹੋ ਜਾਂਦੇ ਹੈ ਆਓ ਪਿਆਰੀਓ ਸਭ ਤੋਂ ਪਹਿਲਾਂ ਹਿਮਕੁੰਟ ਦੇ ਮਹਾਨ ਤਪਸਵੀ ਨੀਲੇ ਦੇ ਸ਼ਾਹ ਅਸਵਾਰ ਬਾਜਾਂ ਵਾਲੇ ਤਾਜਾਂ ਵਾਲੇ ਤਖਤਾਂ ਵਾਲੇ ਨੀਲੇ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਪ੍ਰਵਾਨ ਕਰੋ ਜੀ ਗੱਜ ਕੇ ਫਤਿਹ ਦੀ ਸਾਂਝ ਪਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਤਿਕਾਰ ਜੋ ਗੁਰਮੁਖ ਪਿਆਰਿਆਂ ਵੱਲੋਂ ਹੁਕਮ ਹੋਇਆ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਦੇ ਜੀਵਨ ਦੇ ਵਿੱਚੋਂ ਵਿਚਾਰਾਂ ਦੀ ਸਾਂਝ ਪਾਈ ਜਾਵੇ ਪਿਆਰਿਓ ਸਕਾਮ ਦੇ ਮਹਾਨ ਨਗੀਨਿਆਂ ਵਿੱਚੋਂ ਆ ਜੋਧਾ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਰਜੌਰੀ ਇਲਾਕੇ ਵਿੱਚ ਪਿਤਾ ਰਾਮਦੇਵ ਦੇ ਘਰ ਹੋਇਆ ਬੱਚਾ ਘਰ ਵਿੱਚ ਜਨਮ ਲੈਂਦਾ ਮਾਤਾ ਪਿਤਾ ਨੇ ਨਾਂ ਰੱਖਿਆ ਲਛਮਣ ਦਾਸ ਵੱਡਾ ਹੁੰਦਾ ਘਰ ਤੋਂ ਬਾਹਰ ਜੰਗਲ 'ਚ ਸ਼ਿਕਾਰ ਖੇਡਣ ਜਾਂਦਾ ਇੱਕ ਦਿਨ ਸ਼ਿਕਾਰ ਖੇਡਣ ਗਿਆ ਖੁਦ ਹੀ ਸ਼ਿਕਾਰ ਹੋ ਗਿਆ ਇਹ ਦੇਖਣ ਦੇ ਸਾਹਮਣੇ ਇੱਕ ਮਿਰਗਣੀ ਆਈ ਇਹਨੇ ਮਿਰਗਣੀ ਦੇ ਪੇਟ ਵਿੱਚ ਤੀਰ ਮਾਰਿਆ ਤੀਰ ਮਿਰਗਣੀ ਦੇ ਪੇਟ ਵਿੱਚੋਂ ਆਰ ਪਾਰ ਹੋ ਗਿਆ ਉਹਦੇ ਪੇਟ ਵਿੱਚ ਦੋ ਬੱਚੇ ਸਨ ਉਹ ਵੀ ਇਹਦੀਆਂ ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਮਰ ਗਏ ਇਹਨੂੰ ਇਹੋ ਜਿਹੀ ਸੱਟ ਵੱਜੀ ਤੀਰ ਕਮਾਨ ਸੁੱਟ ਦਿੱਤਾ ਘਰ ਵਾਪਸ ਚਲਿਆ ਗਿਆ ਘਰ ਵੀ ਮਨ ਨਾ ਲੱਗਾ ਜੰਗਲਾਂ ਵਿੱਚੋਂ ਭਟਕਦਾ ਭਟਕਦਾ ਜਾ ਪਹੁੰਚਾ ਔਗਣਨਾਥ ਦੇ ਡੇਰੇ ਤੇ ਪਿਆਰਿਓ ਜਦੋਂ ਔਗਣਨਾਥ ਦੇ ਡੇਰੇ ਤੇ ਪਹੁੰਚਾ ਉਹਨੇ ਇਹਨੂੰ ਬਣਾ ਲਿਆ ਆਪਣਾ ਚੇਲਾ ਇਹਦਾ ਨਾਂ ਰੱਖ ਦਿੱਤਾ ਹੈ ਮਾਧੋ ਦਾਸ ਪਰ ਪਿਆਰਿਓ ਬਾਬਾ ਬੰਦਾ ਸਿੰਘ ਬਹਾਦਰ ਨਾ 7 ਸਾਲਾਂ ਦੇ ਵਿੱਚ ਜੁੱਗਾਂ ਜੱਡਾ ਕੰਮ ਕਰ ਗਿਆ ਜੁੱਗਾਂ ਜੱਡਾ ਸ਼ਾਇਰ ਕਹਿੰਦਾ ਏ ਉਹ ਸੁਣਿਆ ਮੌਤ ਬੜੀ ਹੈ ਅੜਿਆਲੇ ਹਮ ਮੌਤ ਤੇ ਅੱਗੇ ਖੜਿਆ ਪੰਦਾ ਪੰਤੀ ਚੜ੍ਹਦੀ ਕਲਾ ਵਾਸਤੇ ਇੱਕ ਤਾਣ ਕੇ ਅੜਿਆ ਪੰਦਾ ਹਾਂ ਜ਼ੁਲਮੀ ਰਾਤ ਦੀ ਜੜ ਪੁੱਟਣ ਲਈ ਵਾਗ ਹਨੇਰੀ ਚੜਿਆ ਬੰਦਾ ਹਾਂ ਅਜੇ ਵੀ ਕਈ ਕਹਿ ਦਿੰਦੇ ਬੰਦਾ ਬੈਰਾਗੀ ਜੇ ਮੇਰੇ ਦਾਦੇ ਨੇ ਬੈਰਾਗੀ ਰੱਖਣਾ ਸੀ ਸਤਿਗੁਰਾਂ ਨੂੰ ਇਤਨੀ ਮਿਹਨਤ ਕਾਹਦੀ ਕਰਨੀ ਪੈਣੀ ਸੀ ਕੀ ਕਰਦਾ ਸੀ ਏ ਜੰਤਰ ਤੰਤਰ ਮੰਤਰ ਔਗਣਨਾਥ ਨੇ ਪੋਤੀ ਦਿੱਤੀ ਸੀ ਛਿੜਿਆ ਕੱਢ ਲੈ ਕੀ ਕਰਨਾ ਪਹਿਲਾਂ ਤਾਂ ਬਿਠਾ ਲੈਣਾ ਸਾਧੂਆਂ ਨੂੰ ਪਲੰਘ ਉੱਪਰ ਫਿਰ ਪਤਾ ਨਹੀਂ ਕਿਹੋ ਜਿਹਾ ਮੰਤਰ ਪੜ੍ਹਨਾ ਉਦੋਂ ਹੀ ਪਤਾ ਲੱਗਣਾ ਜਦੋਂ ਬਾਬਾ ਜੀ ਪਲੰਘ ਦੇ ਥੱਲੇ ਤੇ ਪਲੰਘ ਬਾਬਾ ਜੀ ਦੇ ਉੱਤੇ ਇਹਨੇ ਤਾੜੀਆਂ ਮਾਰ ਮਾਰ ਕੇ ਸੁਣਾ ਕਿਉਂਕਿ ਸੁਭਾਅ ਸ਼ਿਕਾਰੀ ਸੀ ਪਰ ਅੱਜ ਆ ਗਿਆ ਏ ਇਹਦੀਆਂ ਸੁੱਤੀਆਂ ਕਲਾਂ ਨੂੰ ਜਗਾਵਣ ਵਾਲਾ ਪੱਥ ਦਾ ਮਾਲਕ ਜਿਹੜਾ ਸੰਤ ਵੀ ਹੈ ਜਿਹੜਾ ਛਪਾਈ ਵੀ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੀ ਬਾਬਤ ਅੱਲਾ ਯਾਰ ਕਾ ਯੋਗੀ ਲਿਖਦਾ ਨਾਨਕ ਕੀ ਸੋ ਗੰਧ ਹੈ ਅੱਲਾ ਕੀ ਕਸਮ ਹੈ ਉਹ ਜਿਤਨੀ ਵੀ ਕਰੂੰ ਤਾਰੀਫ ਗੋਬਿੰਦ ਸਿੰਘ ਕੀ ਵੋ ਕਮ ਹੈ ਮੇਰਾ ਕਲਗੀਆਂ ਵਾਲਾ ਪਿਆਰਿਓ ਵਧਦਾ ਜਾ ਰਿਹਾ ਦਮਦਮਾ ਸਾਹਿਬ ਦੀ ਧਰਤੀ ਤੋਂ ਦੱਖਣ ਨੰਦੇੜ ਦੀ ਧਰਤੀ ਵੱਲੇ ਰਾਸਤੇ ਵਿੱਚ ਮੇਰਾ ਕਲਗੀਆਂ ਵਾਲਾ ਦਾਦੂ ਦੁਆਰੇ ਦੀ ਧਰਤੀ ਤੇ ਰੁਕਿਆ ਇੱਥੇ ਸਤਿਗੁਰਾਂ ਦੇ ਬੜੇ ਪਿਆਰ ਵਾਲੇ ਮਹੰਤ ਸਨ ਸੰਤ ਜੈਤ ਰਾਮ ਜੀ ਜਦੋਂ ਉਹਨਾਂ ਨੂੰ ਪਤਾ ਲੱਗਾ ਸਤਿਗੁਰਾਂ ਦੇ ਦਰਸ਼ਨਾਂ ਨੂੰ ਆਏ ਹੁਣ ਕਹਿਣ ਲੱਗੇ ਪਾਛਾ ਹੁਣ ਆਇਓ ਮੇਰੇ ਕੋਲ ਕੁਝ ਸਮਾਂ ਠਹਿਰ ਕੇ ਜਾਇਓ ਸਤਿਗੁਰਾਂ ਨੇ ਆਖਿਆ ਸੀ ਨੰਦੇੜ ਜਾਣਾ ਜਦੋਂ ਸੁਣਦਾ ਨੰਦੇੜ ਕਹਿੰਦਾ ਪਾਛਾ ਨਾ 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 ਉਧਰ ਨਾ ਚਲੇ ਜਾਇਆ ਜੇ ਪਾਛਾ ਕਹਿਣ ਲੱਗੇ ਕੀ ਗੱਲ ਹੋ ਗਈ ਮੇਰਾ ਜਾਣੀ ਜਾਣ ਸਤਿਗੁਰ ਤੇ ਸਾਰਾ ਕੁਝ ਜਾਣਦਾ ਏ ਪਰ ਪਾਛਾ ਕਹਿਣ ਲੱਗੇ ਗੱਲ ਕੀ ਹੋਈ ਕਹਿੰਦਾ ਸਤਿਗੁਰੂ ਉੱਥੇ ਇੱਕ ਮਾਧੋ ਦਾਸ ਰਹਿੰਦਾ ਬੜਾ ਅਵੇੜਾ ਪਹਿਲਾਂ ਤਾਂ ਬੜਾ ਮਿੱਠ ਬੋਲਦਾ ਜੋ ਬਣਦਾ ਜੀ ਜੀ ਕਰਦਾ ਪਰ ਮਿੰਟ ਲਾਉਂਦਾ ਬੇਇੱਜ਼ਤੀ ਕਰਨ ਲੱਗਿਆ ਪਾਛਾ ਕਹਿਣ ਲੱਗੇ ਤੈਨੂੰ ਕਿਵੇਂ ਪਤਾ ਕਹਿੰਦਾ ਮੈਂ ਵੀ ਗਿਆ ਸਾਂ ਪਹਿਲਾਂ ਮੈਨੂੰ ਭਾਲਿਆ ਪਲੰਘ ਦੇ ਉੱਪਰ ਫਿਰ ਪਤਾ ਨਹੀਂ ਕਿਹੋ ਜਿਹਾ ਮੰਤਰ ਪੜਿਆ ਉਦੋਂ ਹੀ ਪਤਾ ਲੱਗਾ ਜਦੋਂ ਮੈਂ ਪਲੰਘ ਥੱਲੇ ਤੇ ਪਲੰਘ ਮੇਰੇ ਉੱਪਰ
बादशाह कहन लगे फिर कहिंदा मैं तो उत्थों नट के जान बचा के आया दातिया इस करके आखदा कि तू भी ने जा मेरे सतगुरु जी कहन लगे ओदियां सतियां कला नूं जगावण वास्ते चले हां मेरे कलगीधर पाचा लो प्यारियो जा पहुंचे ने नंढेर दी धरती ते इत्थे माधव दास दा विश होया पलंग ओदे उपर चौंकड़ा मार के बैठे जो कतक वरतारे आओ उहनां सतरां नूं ढाडी जत्थे पासो हे इहो सरवण करो जी समेत सोडी पादशाह सिख सेवका समेत सोडी पादशाह माधो दास दे डेरे विच आए माधो दास दे डेरे विच आए माधो दास दे डेरे विच आए ओ ना छड के जे कारे सोनी हार दे ओ ना छड के जिकारे सोने हाल दे ओ ना छड के जिकारे सोने हाल दे जीवियत असमानक जाए जीवियत असमानक जाए चरण लई छड़ते ओड़े बाग चरण लई छड़ते केड़ा ऊपर लगाम टिकाए केड़ा ऊपर लगाम टिकाए केड़ा ऊपर लगाम टिकाए तुसी मरियो ना
तुसी मरियो ना भुखे दिल हाय तुसी मरियो ना भुखे दिल हाय बाग साध दा उचार दा तूफान जी बाग साध दा ओ बाग साध दा तूफान जी उचार दा बाग साध दा तूफान जी उचार दा ओते रद वाले खाल बगाए ओते रद वाले खाल बगाए ओते रद वाले खाल मेरा सतगुरु जी पलंग ऊपर चंपकड़ा मार करके बैठ गए ने एक पासे सतगुरु ने रखिया अपना तेग शस्त्र दूजे बने रख दिता तीरां वाला पत्था सतगुरु जी चौंकड़ा मार के बैठे सिंह कोल बैठे है सतगुरु जी कहन लगे सिंह हुण की करिए आ प्यारियो माफ करना आ जड़ियां मेरियां मतावां पैणा जां वीर बजुर्ग पंडाल दे विचों उठ के जा रहे ना ना प्यारियो मैं बेनती कर जावा कुछ समय दी खेड़ ए जड़ी घड़ी है ना प्यारियो ए वार वार नहीं जमणी शायर कहिंदा घड़ी घड़ी विच लखां दा फेर हुंदा होइयां जागुते बे शुमार घड़ियां एक घड़ी चो गुट ते टाइम दसे एक मिनट दियां पास कमियार घड़ियां ऐ पर ऐस लखणी घड़ी उतो वार दियां मैं लख हजार घड़ियां केड़ी घड़ी ओ घड़ी जड़ी घड़ी गुरु दी गोद अंदर लंघदी है गुरु दी जाद अंदर लंघदी है सत्संगत विच बैठा लंघदी है ए प्यारियो मानो या ना ਇਹ ਸਾਡੇ ਪਿਛਲੇ ਕਰਮਾਂ ਜਨਮਾਂ ਦੇ ਕੋਈ ਮੋਤੀ ਪੁੰਨ ਕੀਤੇ ਹੋਏ ਨੇ ਜੋ ਸਾਨੂੰ ਸਤ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਤੇ ਕੋਈ ਵੀ ਸੰਗਤ ਦੇ ਵਿੱਚੋਂ ਗੁਰਮੁਖ ਪਿਆਰਾ ਨਾ ਉੱਠੇ ਪਿਆਰਿਓ ਅੱਜ ਅਸੀਂ ਬਾਬਾ ਦੀਪ ਸਿੰਘ ਜੀਆਂ ਦੇ ਅਸਥਾਨ ਤੇ ਸਜੇ ਬੈਠੇ ਹੋ ਇਹ ਲਾਹਾ ਲਓ ਪਿਆਰਿਓ ਇਹ ਸਮਾਗਮ ਸਾਲ ਮਗਰੋਂ ਆਉਂਦੇ ਨੇ ਰੋਜ਼ ਰੋਜ਼ ਥੋੜੇ ਨਾ ਮਨਾਏ ਜਾਂਦੇ ਨੇ ਤੇ ਪਿਆਰਿਓ ਆਓ ਰਹੀਏ ਵਿਚਾਰ ਦੇ ਅੰਦਰ ਸਿੰਘ ਕਹਿਣ ਲੱਗੇ ਸਤਿਗੁਰੂ ਜੀ ਆ ਦਿਲ ਕਰਦਾ ਕੁਝ ਛਕ ਲਈਏ ਪਰ ਇੱਥੋਂ ਦੇ ਲੋਕ ਆਖਦੇ ਕਿ ਮਾਧੋ ਦਾਸ ਨੇ ਆਖਿਆ ਅੱਜ ਦੇ ਦਿਨ ਨਾ ਕਿਸੇ ਨੇ ਕੁਝ ਖਾਣਾ ਨਾ ਪੀਣਾ ਤੇ ਨਾ ਹੀ ਅੱਗ ਬਲਣੀ ਕਿਉਂਕਿ ਪਿਆਰਿਓ ਉਸ ਦਿਨ ਸੂਚ ਨੂੰ ਲੱਗਾ ਹੋਇਆ ਸੀ ਗ੍ਰਹਿਣ ਪਾਚਾ ਕਹਿਣ ਲੱਗੇ ਭੁੱਖੇ ਮਰਨ ਏ ਅਸੀਂ ਕਿਉਂ ਮਰੀਏ ਜਾਓ ਜਾ ਕੇ ਖਾਣ ਦਾ ਪ੍ਰਬੰਧ ਕਰੋ ਸਿੰਘਾਂ ਨੇ ਜੋ ਉੱਥੇ ਫਲ ਦਾ ਦਰਖਤ ਸਨ ਉਹਨਾਂ ਦਾ ਫਲ ਚੜ ਦਿੱਤਾ ਇਹਦੇ ਬਾਗ ਵਿੱਚ ਪਿਆਰਿਓ ਬੱਕਰੇ ਚੜਦੇ ਸਨ ਬੱਕਰੇ ਸਿੰਘਾਂ ਨੇ ਪੰਜ ਸੱਤ ਬੱਕਰੇ ਰਗੜ ਸੁੱਟੇ ਇੱਥੇ ਜ਼ਿਕਰ ਕਰਾਂ ਆ ਬਹੁਤਿਆਂ ਦੇ ਦਿਲਾਂ ਅੰਦਰ ਭੁਲੇਖਾ ਰਹਿ ਜਾਂਦਾ ਕਿਤੇ ਇਹ ਬੱਕਰੇ ਸਤਿਗੁਰਾਂ ਨੇ ਖਾਣ ਨੂੰ ਰਗੜੇ ਸਨ ਪਰ ਇਹ ਭੁਲੇਖਾ ਪਿਆਰਿਓ ਅੱਜ ਆਪਣੇ ਮਨ ਅੰਦਰੋਂ ਕਰ ਦਿਆ ਜੇ ਹੁਣ ਜਦੋਂ ਪੰਜਾ ਸੱਤਾਂ ਬੱਕਰਿਆਂ ਦੇ ਬੱਜੀਆਂ ਆ ਮਾਧੋ ਦਾਸ ਦੇ ਢਿੱਲੀਆਂ ਢਿੱਲੀਆਂ ਗੋਗੜਾਂ ਵਾਲੇ ਚੇਲੇ ਬਈ ਕੋਈ ਐ ਨੂੰ ਭਜਿਆ ਕੋਈ ਆ ਨੂੰ ਭਜਿਆ ਆ ਬਾਬਾ ਆਪਾਂ ਲੁੱਟੇ ਗਏ ਹੁਣ ਇੱਕ ਬੋਲਿਆ ਕਹਿੰਦਾ ਕੀ ਕਰੀਏ ਦੂਜਾ ਕਹਿੰਦਾ ਪਾਸੇ ਹੋ ਕੇ ਬਹਿ ਜਾਓ ਉਹ ਸਿੰਘਾਂ ਦੇ ਕੋਲ ਸੱਤ ਸੱਤ ਫੁੱਟ ਲੰਬੇ ਬਰਸ਼ੇ ਆ ਆ ਪੋਲੇ ਜਿਹੇ ਢਿੱਡਾਂ ਦੇ ਵਿੱਚੋਂ ਲੰਘਣ ਨੂੰ ਇੱਕ ਮਿੰਟ ਨਹੀਂ ਲੱਗਣਾ ਤੀਜਾ ਕਹਿਣ ਲੱਗਾ ਮੇਰੀ ਮੰਨੋ ਬਈ ਆਪਾਂ ਆਪਣੇ ਬਾਬੇ ਨੂੰ ਦੱਸਦੇ ਹਾਂ ਆਪ ਹੀ ਬਾਬਾ ਬਾਬੇ ਨਾਲ ਮੱਥਾ ਲਾਵੇਗਾ ਲਓ ਬਈ ਇਹ ਰੋਂਦੇ ਕੁਰਲਾਉਂਦੇ ਚੀਕਾਂ ਮਾਰਦੇ ਜਾ ਰਹੇ ਆਪਣੇ ਬਾਬੇ ਬੱਲੇ ਉੱਧਰ ਇਹਨਾਂ ਦਾ ਬਾਬਾ ਖੜਾ ਗੋਦਾਵਰੀ ਨਦੀ ਦੇ ਵਿਚਕਾਰ ਇਹ ਜੰਤਰ ਮੰਤਰ ਜਪੀ ਜਾ ਰਿਹਾ ਜਦੋਂ ਜਾਂਦੇ ਆ ਮਾਰੀਆਂ ਧਾਵਾ ਹੋਰ ਦਾਕਾ ਕਰਨ ਲੱਗਾ ਕੀ ਗੱਲ ਹੋ ਗਈ ਏ ਬੜੇ ਪਿੱਟਦੇ ਆ ਰਹੇ ਕਹਿੰਦੇ ਬਾਬਾ ਉਹ ਜਾ ਕੇ ਆਪਣਾ ਡੇਰਾ ਤੱਕ ਲੈ ਪਤਾ ਨਹੀਂ ਕੌਣ ਆ ਗਿਆ ਕਹਿੰਦਾ ਕੌਣ ਏ ਉਹ ਕਹਿੰਦੇ ਬਾਬਾ ਪਹਿਚਾਣਿਆ ਤਾਂ ਨਹੀਂ ਜਾਂਦਾ ਪਰ ਹੈ ਬੜੇ ਜਲਾਲ ਵਾਲਾ ਤੇ ਜੋ ਉਹਦੇ ਚੇਲਿਆਂ ਕੀਤਾ ਜਾ ਕੇ ਅੱਖੀ ਤੱਕ ਲੈ ਇਹ ਮਾਧੋ ਦਾਸ ਗੁੱਸੇ ਵਿੱਚ ਲਾਲ ਪੀਲਾ ਹੋਇਆ ਇਹ ਜਾ ਰਿਹਾ ਆਪਣੇ ਡੇਰੇ ਵੱਲੇ ਜਦੋਂ ਤੱਕਦਾ ਨਾ ਆਪਣਾ ਡੇਰਾ ਬਈ ਸਾਹਮਣੇ ਦੀਨ ਦੁਨੀਆ ਦੇ ਵਾਲੀ ਪਟਨੇ ਦੇ ਮਾਹੀ ਨੀਰੇ ਦੇ ਸ਼ਾਹ ਅਸਵਾਰ ਕਲਗੀਆਂ ਵਾਲੇ ਸਤਿਗੁਰੂ ਜੀ ਚੌਂਕੜਾ ਲਾਈ ਬੈਠੇ ਕੋਲ ਖਲੋ ਗਿਆ ਸਤਿਗੁਰਾਂ ਦੇ ਯੰਤਰ ਮੰਤਰ ਜਪਣੇ ਸ਼ੁਰੂ ਕਰਦਾ ਦੂਜੇ ਬੰਨੇ ਇਹਦੇ ਚੇਲੇ ਖਲੋਤੇ ਕਦੇ ਮੇਰੇ ਸਤਿਗੁਰਾਂ ਦੇ ਮੁਖ ਦੇ ਦੀਦਾਰੇ ਕਰਦੇ ਕਦੇ ਆਪਣੇ ਬਾਬੇ ਦੇ ਮੂੰਹ ਵਾਲੇ ਤੱਕਦੇ ਮਨ ਹੀ ਮਨ ਸੋਚ ਰਹੇ ਕਦੋਂ ਸਾਡੇ ਬਾਬੇ ਦਾ ਮੰਤਰ ਚੱਲੇ ਜਿਹੜਾ ਪਲੰਘ ਉੱਪਰ ਬਾਬਾ ਬੈਠਾ ਕਦੋਂ ਪਲੰਘ ਦੇ ਥੱਲੇ ਆਵੇ ਤੇ ਅਸੀਂ ਤਾੜੀਆਂ ਮਾਰ ਮਾਰ ਕੇ ਅਸੀਂ ਪਰ ਮੇਰੇ ਸਤਿਗੁਰਾਂ ਤੇ ਜਦੋਂ ਇਹਦਾ ਨਾ ਕੋਈ ਜੰਤਰ ਚੱਲਿਆ ਨਾ ਕੋਈ ਵੀਰ ਬੂਰ ਆਇਆ ਇਹਦੇ ਚੇਲੇ ਸਤਿਗੁਰਾਂ ਦੇ ਚਰਨੀ ਟੈਪ ਕੁਝ ਸਮੇਂ ਬਾਅਦ ਮਾਧੋ ਦਾਸ ਵੀ ਨੀਵਾ ਹੋ ਗਿਆ ਹੱਥ ਜੋੜ ਦਿੱਤੇ ਕਲਗੀਆਂ ਵਾਲਿਆ ਮੈਂ ਪਹਿਲਾਂ ਤੇ ਤੈਨੂੰ ਪਹਿਚਾਣਿਆ ਨਹੀਂ ਸੀ ਪਰ ਮੈਂ ਹੁਣ ਪਹਿਚਾਣ ਲਿਆ ਮੈਨੂੰ ਬਖਸ਼ ਦੇ ਸਤਿਗੁਰ ਜੀ ਕਹਿਣ ਲੱਗੇ ਕੱਲ ਕੋਈ ਵੀਰਪੂਰ ਕਹਿੰਦਾ ਦਾਤਿਆ ਬੜੇ ਵੀਰਪੂਰ ਘੱਲੇ ਆ ਅੱਜ ਮੈਂ ਸਮਝ ਗਿਆ ਤੇਰੇ ਤੋਂ ਸਾਰਾ ਕੁਝ ਥੱਲੇ ਆ ਆ ਪੁੱਛਾਂ ਦੇਣ ਵਾਲੇ ਬਾਬਿਆਂ ਦਾ ਜ਼ਿਕਰ ਕਰਾਂ ਅੱਜ ਉਹ ਭੋਲੀਆਂ ਭੋਲੀਆਂ ਸੰਗਤਾਂ ਨੂੰ ਗੁੰਮਰਾਹ ਕਰਦੇ ਆ ਵੀਰ ਬਜ਼ੁਰਗਾਂ ਦਾ ਤਾਂ ਚਲੋ ਬਚਾਏ ਪਰ ਮਤਾਵਾਂ ਭੈਣਾਂ ਵੱਲ ਧਿਆਨ ਦੇਵਾਂ ਮੈਂ ਥੋੜ੍ਹਾ ਜਿਹਾ ਗੁੱਸਾ ਨਾ ਕਰਿਆ ਜੇ
ਐਤਵਾਰ ਵਾਲੇ ਦਿਨ ਇਹਨਾਂ ਬਾਬਿਆਂ ਦੇ ਡੇਰਿਆਂ ਤੇ ਮਾਈਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ, ਹੱਥਾਂ 'ਚ ਖੀਰ ਵਾਲੇ ਡੋਲੂ, ਕੜਾਹ ਵਾਲੇ ਡੋਲੂ, ਆ ਜਲੇਬੀਆਂ ਗਰਮ ਗਰਮ ਕਰਕੇ ਛਕਾ ਕੇ ਆਉਂਦੀਆਂ ਬਾਬਿਆਂ ਨੂੰ। ਉਹ ਪਿਆਰਿਓ, ਬੱਚੇ ਭਾਵੇਂ ਕਰੇ ਚਾਹ ਨੂੰ ਤਰਸਦੇ ਹੋਣ, ਪਰ ਇਹ ਬਾਬੇ ਇੱਕ ਵਾਰ ਐਤਵਾਰ ਵਾਲੇ ਦਿਨ ਰੱਜ ਜਾਂਦੇ ਨੇ। ਉਹ ਪਿਆਰਿਓ, ਇਹ ਜਿਹੜੇ ਪਖੰਡੀ ਬਾਬੇ ਨਾ, ਇਹ ਗੁਮਰਾਹ ਕਰ ਰਹੇ, ਆਪਣੇ ਹੀ ਬਣਾਏ ਹੋਏ ਛੱਪੜਾਂ 'ਚੋਂ ਸੰਗਤਾਂ ਨੂੰ ਪਾਣੀ ਪਿਲਾਈ ਜਾਏ ਜਾ ਰਹੇ ਨੇ, ਧਾਗੇ ਤਵੀਤਾ ਕਰ ਕਰਕੇ ਦੇਈ ਜਾ ਰਹੇ, ਸਭਾ ਦੀਆਂ ਪੁੜੀਆਂ ਬਣਾ ਬਣਾ ਕੇ ਦੇਈ ਜਾ ਰਹੇ। ਪਰ ਪਿਆਰਿਓ, ਸਾਡੇ ਸਤਿਗੁਰੂ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ। ਪਿਆਰਿਓ, ਗੱਜ ਕੇ ਬੋਲਿਆ ਕਰੋ। ਅੱਜ ਇੰਨੀ ਸੰਗਤ ਸਜੀ ਬੈਠੀ ਹੈ ਨਾ, ਸਾਡੀ ਆਵਾਜ਼ ਤੇ ਪੂਰੇ ਸ਼ਹਿਰ ਤੱਕ ਜਾਵੇ, ਪਰ ਅਸੀਂ ਤਾਂ ਇੱਥੇ ਹੀ ਨਹੀਂ ਬੋਲ ਰਹੇ। ਗੱਜ ਕੇ ਬੋਲੋ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਜੇ ਗੁਰੂ ਨਾਲ ਪਿਆਰ ਹੈ। ਆਓ ਸਾਰੇ ਇੱਕ ਵਾਰ ਫਿਰ ਗੱਜ ਕੇ ਬੋਲੋ, ਕੀ ਹੁਕਮ ਹੈ ਦਾਤੇ ਦਾ? ਸਭ ਸਿੱਖਣ ਕੋ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ। ਸਾਡਾ ਸੀ ਦਰ ਦਰ ਤੇ ਕਿਉਂ ਝੁਕਦਾ? ਏਦਾਂ ਦੇ ਬਾਬਿਆਂ ਨੂੰ ਸਮਝਾਇਆ ਕਰੋ, ਅਸੀਂ ਨੀ ਤੁਹਾਡੇ ਮਗਰ ਲੱਗਣ ਵਾਲੇ, ਇਹ ਨਹੀਂ ਸਮਝਦੇ। ਇੱਕੋ ਇੱਕ ਹੱਲ ਹੈ, ਉਹ ਵੀ ਅਸੀਂ ਜਾਣਦੇ ਹਾਂ। ਜਿਹੜੇ ਸਿੰਘ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਬਜਨਾ ਤੇ ਚੜਦੇ ਨਾ ਭਾਈ, ਉਹ ਬੁਲਟ ਮੋਟਰਸਾਈਕਲ ਤੇ ਤੋਗ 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 ਕਰਦੇ ਆਉਂਦੇ ਆ। ਆ ਕੰਨ ਦੇ ਕੋਲ ਬਸ ਐਡਾ ਕੀ ਪਟਾਕਾ ਚਲਾਉਂਦੇ, ਉੱਥੇ ਭੋਗ ਪੈ ਜਾਂਦਾ, ਪਰ ਭੋਗ ਤੇ ਵੀ ਕੋਈ ਨੀ ਜਿਉਂਦਾ। ਆ ਖੋਤੀ ਲੀਡਰ ਹੀ ਆਉਂਦੇ ਆ, ਕੀ ਕਰਨ ਆਉਂਦੇ? ਵੀ ਬਾਬਾ ਬਹੁਤ ਚੰਗਾ ਹੁੰਦਾ ਸੀ, ਕਿਉਂ ਹੁੰਦਾ? ਕਿਉਂਕਿ ਬਾਬੇ ਆਪਣੇ ਪਾਪ ਛੁਪਾਉਣ ਵਾਸਤੇ ਇਹਨਾਂ ਅਖੋਤੀਆਂ ਨੂੰ ਵੋਟਾਂ ਪਵਾਉਂਦੇ ਨੇ। ਏਦਾਂ ਦੇ ਬਾਬਿਆਂ ਤੋਂ ਸੁਚੇਤ ਰਹੋ। ਮੇਰਾ ਵਿਚਾਰ ਦੇ ਅੰਦਰ ਮਾਧੋ ਦਾਸ ਕਹਿਣ ਲੱਗਾ, ਦਾਦਿਆ ਆ ਦਰਖਤਾਂ ਦਾ ਫਲ ਝਾੜ ਦਿੱਤਾ, ਕੋਈ ਗੱਲ ਨਹੀਂ, ਪਰ ਆ ਜੋ ਬੱਕਰਿਆਂ ਨੂੰ ਝਟਕਾ ਕੇ ਆ ਸਾਰੇ ਧਿਆਨ ਦਿਓ, ਅੱਜ ਨਾ ਦੇ ਮਨ ਅੰਦਰ ਭੁਲੇਖਾ, ਪਰ ਆ ਜੋ ਬੱਕਰਿਆਂ ਨੂੰ ਝਟਕਾ ਕੇ ਮੇਰਾ ਆਸ਼ਰਮ ਲਹੂ ਲਹਾਣ ਕਰ ਦਿੱਤਾ, ਮੇਰਾ ਆਸਣ ਪਿੱਟਿਆ ਗਿਆ। ਬਾਦਸ਼ਾਹ ਕਹਿਣ ਲੱਗਾ, ਗੜ ਸੁਣੋ ਸਾਦਾ, ਆਹ ਖੂੰਜੇ ਵਿੱਚ ਤਲੱਪ ਲਗਾ, ਆਹ ਖੂੰਜੇ ਵਿੱਚ ਖੂਨ ਡੁੱਲਿਆ, ਤੇ ਤੂੰ ਕਿਸ ਤਰ੍ਹਾਂ ਕਹਿ ਰਿਹਾ ਕਿ ਤੇਰਾ ਆਸ਼ਰਮ ਪਵਿੱਤਰ ਹੋ ਗਿਆ? ਕਹਿੰਦਾ ਲੈ ਮਹਾਰਾਜ, ਜਿੱਥੇ ਮਰਜ਼ੀ ਡੁੱਲਾ ਹੋਵੇ, ਡੁੱਲਾ ਤਾਂ ਡੇਰੇ ਦੇ ਵਿੱਚ ਹੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਲੈ ਸੁਣ ਫੇ ਬਾਬਾ, ਉਹ ਜਿਸ ਦੇਸ਼ ਦੇ ਵਿੱਚ ਚੱਪੇ ਚੱਪੇ ਤੇ ਮਸੂਮਾਂ ਦਾ ਖੂਨ ਡੁੱਲ ਗਿਆ ਹੋਵੇ, ਉਹ ਜਿੱਥੇ ਰੱਬ ਦੇ ਸੀਸ ਤੇ ਤਲਵਾਰ ਚੱਲ ਗਈ ਹੋਵੇ, ਉਸ ਦੇਸ਼ ਦੇ ਵਿੱਚ ਤੇਰਾ ਆਸ਼ਰਮ ਕਿਵੇਂ ਪਵਿੱਤਰ ਰਹਿ ਸਕਦਾ? ਬਈ ਮੇਰਾ ਕਲਗੀਆਂ ਵਾਲਾ, ਮੇਰੀ ਸੱਚੀ ਸਰਕਾਰ, ਇਹਨੂੰ ਚੰਚੂੜ ਕੇ, ਇਹਨੂੰ ਹਲੂਰ ਕੇ, ਜਿਵੇਂ ਇਹਦੀਆਂ ਸੁੱਤੀਆਂ ਤਕਰੀਰਾਂ ਪੜ ਰਹੀਏ, ਆ ਉਹਨਾਂ ਸਤਰਾਂ ਨੂੰ ਮੱਟੀਆਂ ਦੇ ਸਾਕੇ ਰਾਹੀਂ ਸੁਣਦੇ ਹੀ ਜਾਣਾ ਜੀ। ਸੋਹਣਿਆ
ਅਗਲੇ ਵਿੱਚ ਸਰਹੰਦੀ ਦੇ ਸੂਬੇ ਦੀਆਂ ਕਾਰਾਂ ਅਗਲੇ ਵਿੱਚ ਸਰਹੰਦੀ ਦੇ ਸੂਬੇ ਦੀਆਂ ਕਾਰਾਂ ਕੁਰਬਾਨੀ ਤੇ ਅਣਖ ਤੋਂ ਬਿਨਾਂ ਕੋਈ ਵੀ ਕੌਮ ਜਿਉਂਦੀ ਨਹੀਂ ਰਹਿੰਦੀ। ਉਹ ਦਮ ਦਿੱਤਿਆਂ ਬਾਅਦ ਨਾ ਦਮ ਮਿਲਦੇ, ਬਿਨਾਂ ਦਮਾਂ ਦੇ ਟੋਏ ਨਹੀਂ ਟੋਏ ਜਾਂਦੇ, ਬਾਅਦ ਖੁਸ਼ੀ ਦੱਸਿਆ ਨਹੀਂ ਜਾਂਦਾ, ਰੋਣੇ ਗਮਾਂ ਦੇ ਬਾਅਦ ਨਹੀਂ ਰਹਿ ਜਾਂਦੇ, ਦਰਦਾਂ ਬਾਅਦ ਨਹੀਂ ਸੀਨੇ ਵਿੱਚ ਛੇਕ ਪੈਂਦੇ, ਉਹ ਛੇਕਾਂ ਬਾਜ਼ ਨਹੀਂ ਮੋਤੀ ਪਰ ਜਾਂਦੇ, ਸਿਰਫ ਦਾਗ ਗੁਲਾਮੀ ਦੇ ਦੇਸ਼ ਤੇ ਕੌਮੀ ਅਣਖ ਦੇ ਬਾਜ਼ ਨਹੀਂ ਧੋਏ ਜਾਂਦੇ। ਜਦੋਂ ਸਤਿਗੁਰਾਂ ਨੇ ਇੰਨੀ ਗੱਲ ਆਖੀ ਨਾ ਪਿਆਰਿਓ, ਇਹਨੂੰ ਚਾਨਣ ਹੋ ਗਿਆ, ਚਾਨਣ ਵੱਡੀ ਬਖਸ਼ਿਸ਼ ਹੋਈ, ਵੱਡੀ ਹੱਥ ਜੋੜ ਦਿੱਤੇ, ਦਾਤਿਆ ਬਖਸ਼ ਲੈ, ਆਪਣਾ ਬੰਦਾ ਬਣਾ ਲੈ। ਸਤਿਗੁਰੂ ਜੀ ਕਹਿਣ ਲੱਗੇ ਮੇਰਾ ਬੰਦਾ ਬਣਨਾ,
आ सारा कुछ छड़ना पैना नाटक चेतक करामाता विच फस के नहीं रहना ओए बंदिया जे तू बंदा बन नहीं मेरा आ सारा कुछ छड़ना पैना मालक दी रजा विच रह के हरदम पाना मनना पैना जे तैयार ना ते तैनू बंदा नहीं बंदा सिंह बनावांगे ओ लगन देंगे कुर्बानी दा जो अज तक किसी विरले दे हथों दा मेरे कलगी तरपाचा आप भाई दया सिंह भाई धर्म सिंह ते दो सिंह होर इन्हां ने अपने दस्ते मुबारक दे नाल खंडे बाटे दा अमृत तैयार कीता माधो दास नूं खंडे बाटे दा अमृत छका के नगुरे पुणे दी झूठ ला दित्ती इहदा नाम रखिया है बंदा सिंह बहादुर कुछ इतिहासकार प्यारे गुरबख्श सिंह भी लिखदे आ पर जो इसदे नाम दी प्रसिद्धि है ओह बाबा बंदा सिंह बहादुर दे नाम तो है लो प्यारियो हुण बाबा बंदा सिंह बहादुर रोज सिंघां दे कोल वीर असी बाणा सुणदा इहने प्यारियो चांदनी चौक दा साका सुणिया उस तो बाद प्यारियो आनंदपुर साहब नूं छड़ना सुनिया सरसा दा कमसान युद्ध सुनिया चमकौड़ दा साका सुनिया जदों सरहंद दा साका सुनदा है ना ताहां निकल गईआं बस करो सिंह मेरे कोल होर सुनिया नहीं जांदा आ गया सतगुरु कोल ए दादिया हुण कृपा कर अपने बंदे दी कंड दे उपर बख्शा भरिया थापड़ा दे मैं उहनां दुष्टां नूं सुधना जिन्हां ने तुहाडे मासूम लाला उपर इन्ना कैंट आया आ वेखो मेरे सतगुरु जी अपने लाला नालों वध के प्यार अपने सिंघां नूं अपने जान तो प्यारियां नाल कीता सतगुरु जी कहना के बंदा सिंघा ओ कल्ले थोड़े ना सोधने साडा यार सी साईं बदरदीन शाह छड़ौरे रहिंदा सी जिन्हों लोग पीर बुद्धू शाह जी कहिंदे सन जालमां ने उहनूं ऐसे करके शहीद कर दिता कि साडा यार सी होर कोई रहिंदा तां रह जावे पर उस दुष्ट नूं इहो जी मोती मारी ओह पता लग जावे कि दुष्टां दा की हाल हुंदा मेरे सतगुरां ने चोण चोण के नाम दसे वजीदत दा नाम गंगू दा नाम झूठा आनंद दा नाम बाबा जी ने बनाई है सारिआं दी लिस्ट सतगुरु जी बख्शिश कर दे पांच तीर बख्शे ने पांच तीर लै भाई बंदा सिंघा ए ओ तीर है एक चलाइए सारी फौज दे विचों दी कर दईए पर सजना तेनू पांच दे के तोरन लगी है इन्हां नूं परख लवी जदों चलावेगा ना एक बरा परनों आ जूगी आ नगारा है ज्यो दिया जाग दिया कौमां दी निशानी हुंदा नगारा जदों किते वीरस विच गुदना पैदा ना ओ मारी करार कड़कड़ कर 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 दियां नगारे पर चोटा असी खुद हाजिर होके जंग लड़ांगे आ पंज सिंह साहिबान तेरे नाल इन्हां दा सत्कार करी आ हुक्मनामे योध्या वल कल दवी आ बी सिंह होर तेरे नाल इन्हां दा सत्कार करी पंथ दे पै विच रह के गुरमत करी ते जित तेरे पैर चुमोगी हुण प्यारियो बाबा बंदा सिंह बहादुर लै के थापड़ा कलगीधर दे कोलो भाई पता आ रिहा पंजाब दी धरती वले सरी खंडर आया दो पिंड ने सरी ते खंडर इन्हां दे विचकार रखे बाबा जी ने गड्डिया निशान इत्थे कीता सतगुरु धन गुरु ग्रंथ साहिब महाराज जी दा प्रकाश जेडे मेरे सतगुरां ने हुक्मनामे दिते सन ना प्यारियो ओ कर दिता है भाई भगतू का बाबा फतेह सिंह वाले बहुत वड्डी कुर्बानी है योधे दी हर जंग दे विच अगे वध के लगदिया करदा सी बाबा आली सिंह बाबा माली सिंह दो भरा सलौटी दे रहण वाले है उधर वजीदे नूं जदों पता लगा कि बाबा बंदा सिंह बहादुर आ रिहा ए पापी ने इन्हां दोनों भाइयां नूं अपने कोल बुला लिया कहिंदा मैं सुणदा ਤੁਹਾਡਾ ਇੱਕ ਜਾਦੂਗਰ ਜਿਹਾ ਬੰਦਾ ਪੰਜਾਬ ਦੀ ਧਰਤੀ ਤੇ ਆ ਰਿਹਾ ਪਰ ਕਹਿੰਦਾ ਉਹਨੂੰ ਆਉਣ ਤਾਂ ਦਿਓ ਵੇਖਿਓ ਮੈਨੂੰ ਕਿਵੇਂ ਭਜਾਉਂਦਾ ਬਾਬਾ ਅਲੀ ਸਿੰਘ ਕਹਿਣ ਲੱਗਾ ਓਏ ਦੁਸ਼ਟਾ ਜੇ ਤੇਰੇ ਦਿਲ ਵਿੱਚ ਹੈਗਾ ਨਾ ਤੇਰੇ ਕੋਲ ਆਵੇ ਤਾਂ ਯਾਦ ਰੱਖੀ ਇੱਕ ਦਿਨ ਜ਼ਰੂਰ ਆਵੇਗਾ ਉਹ ਤੇਰੇ ਸਿਰਹਾਣੇ ਨੰਗੀ ਤਲਵਾਰ ਲੈ ਕੇ ਨੱਚੂ ਉਹ ਮੌਤ ਤੇਰੇ ਸਿਰਹਾਣੇ ਖੜੀ ਏ ਜਦੋਂ ਇਹਨਾਂ ਨੇ ਸੱਚ ਸੁਣਾਇਆ ਵੀ ਪਾਪੀ ਨੇ ਫੜ ਕੇ ਕੈਦ ਕਰ ਲੈ ਉਹਨਾਂ ਸਮਿਆਂ ਦੇ ਵਿੱਚ ਪਿਆਰਿਓ ਜੇ ਕੈਦ ਕਰਨਾ ਸੌਖਾ ਹੁੰਦਾ ਸੀ ਨਾ ਤੇ ਛੁੱਟਣਾ ਵੀ ਸੌਖਾ ਹੁੰਦਾ ਸੀ ਇਹ ਰਾਤੋ ਰਾਤ ਜੇਲ੍ਹ ਤੋੜ ਕੇ ਫਰਾਰ ਹੋ ਗਏ ਅਜੋਕੇ ਸਮੇਂ ਦੀ ਗੱਲ ਕਰ ਜਾਵਾਂ ਅਜੋਕੇ ਸਮੇਂ ਵਿੱਚ ਵੀ ਜੇਲ੍ਹ ਤੋੜੀ ਸੀ ਨਾ ਉਹ ਕਿੰਨੇ ਬੱਬਰ ਸ਼ੇਰ ਭਾਈ ਜਗਤਾਰ ਸਿੰਘ ਹਵਾਰੇ ਨੇ ਆ ਸਾਡੀਆਂ ਜ਼ੁਲਮੀ ਸਰਕਾਰਾਂ ਨੂੰ ਭਾਜਣਾ ਪੈ ਗਈਆਂ ਸਨ ਉਹ ਭਾਈ ਜਗਤਾਰ ਸਿੰਘ ਹਵਾਰਾ ਜਿਸ ਨੂੰ ਆਪਾਂ ਸਭ ਨੇ ਰਲ ਕੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਸਾਡੀ ਕੌਮ ਦੇ ਸਾਡੇ ਤਖਤਾਂ ਦੇ ਪਿਆਰਿਓ ਇਹੋ ਜਿਹੇ ਜਥੇਦਾਰ ਹੀ ਹੋਣੇ ਚਾਹੀਦੇ ਆ ਆ ਇਹਨਾਂ ਜਥੇਦਾਰਾਂ ਦੀ ਸਾਨੂੰ ਕੋਈ ਲੋੜ ਨਹੀਂ ਜਿਹੜੇ ਬਾਦਲ ਦੀ ਘੂਰੀ ਤੋਂ ਡਰ ਜਾਂਦੇ ਆ ਚੰਗੇ ਜਥੇਦਾਰਾਂ ਦੀ ਹੀ ਚੋਣ ਕਰਿਆ ਕਰੋ ਰਹਿ ਵਿਚਾਰ ਦੇ ਅੰਦਰ ਇਹ ਜੇਲ੍ਹ ਤੋੜ ਕੇ ਫਰਾਰ ਹੋਏ ਪਹੁੰਚੇ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਆਓ ਪਿਆਰਿਓ
फूल क्या विचो ਬਿਆੰਤ ਗੁਰੂ ਕੀਆਂ ਫੌਜਾਂ ਵਹੀ ਰਾਹ ਕੱਟ ਕੇ ਪੁੱਜੀਆਂ ਬਾਬਾ ਦੀਪ ਸਿੰਘ ਜੀ ਵੀ ਆਪਣੀ ਜਥੇਬੰਦੀ ਸਮੇਤ ਜਾ ਪਹੁੰਚੇ ਨੇ ਉਧਰ ਪਿਆਰੇ ਬਾਬਾ ਜੀ ਦਾ ਲੱਗੇ ਦਰਬਾਰ ਬਈ ਲੱਗੇ ਦਰਬਾਰਾਂ ਅੰਦਰ ਸਿੰਘਾਂ ਨੂੰ ਪਤਾ ਲੱਗਾ ਪਹਿਲਾਂ ਪਾਪੀ ਨੇ ਗੁਰੂ ਸਾਹਿਬ ਜੀ ਦੇ ਮਸੂਮ ਲਾਲਾ ਪਰ ਇੰਨਾ ਘਟਾਇਆ ਹੁਣ ਪਾਪੀ ਨੇ ਬੰਦੇ ਕੱਲ ਕੇ ਗੁਰੂ ਜੀ ਦੇ ਉੱਪਰ ਛੁਰੇ ਦਾ ਵਾਰ ਕਰਵਾ ਦਿੱਤਾ ਬਈ ਸਾਰੇ ਸਰਦਾਰ ਪੁੱਲ ਢੁੱਕਦੇ ਫਿਰਦੇ ਪਰ ਕਿਸੇ ਦੀ ਪੇਸ਼ ਨਹੀਂ ਜਾਂਦੀ ਲੱਗੇ ਦਰਬਾਰ ਦੇ ਅੰਦਰ ਬਈ ਟਾਟੀਆਂ ਨੇ ਪੜੀਆਂ ਜੋ ਸ਼ੀਲੀਆਂ ਭਰਾ ਬਾਬਾ ਪਤਾ ਸਿੰਘ ਬਹਾਦਰ ਦੇ ਢੋਲੇ ਪਰ ਟੁੱਟੇ ਉਹਨੇ ਤਰ੍ਹਾਂ ਵਿੱਚ ਖੂਨ ਦੇ ਡੋਰੇ ਆਏ ਉਹਨਾਂ ਕੀਤੀਆਂ ਅਨਾਰ ਦੇ ਫੁੱਲ ਵਰਗੀਆਂ ਅੱਖਾਂ ਆ ਦਿੱਤਾ ਮਸ਼ਹਿਰਿਆਂ ਨੂੰ ਤਾ ਇਹ ਜਦੋਂ ਪੰਜਾਬ ਦੀ ਧਰਤੀ ਦਾ ਵਹੀਰ ਕੱਢ ਕੇ ਪੁੱਜਾ ਪਿਆਰਿਓ ਸੋਨੀ ਪਤਾਇਆ ਸਿੰਘਾਂ ਨੇ ਇੱਥੇ ਆਪਣਾ ਹੱਥ ਸਾਫ਼ ਕੀਤਾ ਇਸ ਤੋਂ ਬਾਅਦ ਸਿੰਘਾਂ ਨੇ ਸਮਾਣੇ ਉੱਤੇ ਲਾ ਬੋਲ ਦਿੱਤਾ ਸਮਾਣੇ ਉੱਤੇ ਲਾ ਕਿਉਂ ਬੋਲਿਆ ਗਿਆ ਕਿਉਂਕਿ ਪਿਆਰਿਓ ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹਨਾਂ ਦੇ ਸੀਸ ਉੱਪਰ ਤਲਵਾਰ ਦਾ ਵਾਰ ਕਰਨ ਵਾਲਾ ਜਲਾਦ ਜਲਾਲੋਦੀਨ ਇੱਥੋਂ ਦਾ ਰਹਿਣ ਵਾਲਾ ਸੀ ਸ਼ਾਸ਼ਲ ਵੇਗ ਬਾਸ਼ਲ ਵੇਗ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਸੂਮ ਲਾਲਾ ਦੀਆਂ ਛਾਤੀਆਂ ਉੱਪਰ ਗੋਡੇ ਰੱਖ ਕੇ ਗਰਦਨਾਂ ਉੱਪਰ ਹੌਲੀ ਹੌਲੀ ਛੁਰੀਆਂ ਫਿਰ ਕੇ ਜੀਵਾ ਕੀਤੇ ਸਨ ਨਾ ਪਿਆਰਿਓ ਫਿਰ ਸਿੰਘਾਂ ਨੇ ਇਹਨਾਂ ਦੁਸ਼ਟਾਂ ਨੂੰ ਧੁਰਦਿਆਂ ਟਿਕਾ ਦਿੱਤੀਆਂ ਚਾੜ ਦਿੱਤਾ ਗੱਡੀ ਇਸ ਤੋਂ ਬਾਅਦ ਸਿੰਘ ਆਏ ਨੇ ਸਡੋਰੇ ਜਿੱਥੋਂ ਦੇ ਪੀਰ ਬੁੱਧੂ ਸ਼ਾਹ ਜੀ ਰਹਿਣ ਵਾਲੇ ਸਨ ਜਿਨ੍ਹਾਂ ਨੂੰ ਸਮਾਨ ਖਾਨ ਨੇ ਜਿਉਂਦਿਆਂ ਧਰਤੀ ਵਿੱਚ ਗੱਡ ਕੇ ਉੱਪਰ ਗੁੜ ਪਾ ਕੇ ਕੁੱਤਿਆਂ ਕੋਲੋਂ ਤੜਵਾਇਆ ਸੀ ਫਿਰ ਸਿੰਘਾਂ ਨੇ ਇਸ ਪਾਪੀ ਨੂੰ ਵੀ ਇਹੋ ਜਿਹੀ ਭੈੜੀ ਮੌਤੇ ਮਾਰਿਆ ਹੁਣ ਇੱਥੋਂ ਸਾਰੇ ਸਿੰਘ ਇਕੱਠੇ ਹੋਏ ਪੁੱਜੇ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਹੋਰ ਜੋਧਿਆਂ ਨੂੰ ਨਾਲ ਲਿਆ ਪੁੱਜੇ ਨੇ ਛੱਤ ਇੱਥੇ ਕੁਝ ਹਿੰਦੂ ਪਰਿਵਾਰ ਆਣ ਮਿਲੇ ਬਾਬਾ ਜੀ ਨੂੰ ਕਹਿਣ ਲੱਗੇ ਬਾਬਾ ਜੀ ਤੁਸੀਂ ਸੋਨੀ ਪੱਤ ਸਮਾਣਾ ਛਡੋਰਾ ਸੋਧ ਆਏ ਜੋ ਪਰ ਛੱਤ ਵਿੱਚ ਬੜੇ ਜ਼ੁਲਮ ਹੁੰਦੇ ਜ਼ਾਲਮ ਸਾਡੀਆਂ ਬਹੁ ਬੇਟੀਆਂ ਨੂੰ ਚੱਕ ਕੇ ਲੈ ਜਾਂਦੇ ਉਹਨਾਂ ਨੂੰ ਤੇ ਛਡਾਉਣ ਦੀ ਵੀ ਕਿਸੇ ਦੀ ਹਿੰਮਤ ਨਹੀਂ ਪੈਂਦੀ ਆ ਕਿਰਪਾ ਕਰੋ ਸਾਡੀਆਂ ਧੀਆਂ ਭੈਣਾਂ ਨੂੰ ਛਡਾ ਲਿਆਵੋ ਸੁਣਦਿਆ ਸਰ ਬਾਬਾ ਬੰਦਾ ਸਿੰਘ ਬਹਾਦਰ ਨੇ ਛੱਤ ਨੂੰ ਵੀ ਸੋਧਾ ਲਾਇਆ ਫਿਰ ਇੱਥੇ ਲਗਾਇਆ ਦਰਬਾਰ ਸਿੰਘ ਕਹਿਣ ਲੱਗੇ ਬਾਬਾ ਜੀ ਹੁਣ ਇੰਤਜ਼ਾਰਾਂ ਨਹੀਂ ਜਾਂਦੀਆਂ ਆਓ ਸਰਹੰਦ ਉੱਤੇ ਲਾ ਬੁੜ ਦੀਏ ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ ਸਿੰਘ ਮੈਂ ਤੇ ਤੁਹਾਡੇ ਨਾਲ ਵੀ ਕਹਿਣਾ ਪਰ ਜਾਣ ਤੋਂ ਪਹਿਲਾਂ ਦੁਸ਼ਟਾਂ ਨੂੰ ਚਿੱਠੀ ਲਿਖਣੀ ਤਕੜਾ ਹੋ ਜਾ ਆ ਵੇਖੋ ਕਿਤੇ ਤੇਰੀਆਂ ਦਿਲ ਦੀਆਂ ਦਿਲ ਵਿੱਚ ਆ ਜਾਵਣ ਲਓ ਪਿਆਰੀਓ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆਏ ਕਾਗਜ਼ ਲਈਏ ਕਲਮ ਪਾਈਆਂ ਮੱਥੇ ਤੇ ਤੋੜੀਆਂ ਪਰ ਜੋ ਚਿੱਠੀ ਲਿਖੀਏ ਆਓ ਆ ਪੁਰਾਣੇ ਬਜ਼ੁਰਗਾਂ ਦਾ ਮਨਪਸੰਦ ਰਾਗ ਹੈ ਮਿਰਜ਼ਾ ਮਿਰਜ਼ੇ ਦੀ ਵਾਰਾਂ ਹੀ ਢਾਡੀ ਜਿੱਥੇ ਪਾਸੋਂ ਸੁਣਦੇ ਹੀ ਜਾਣਾ ਜੀ
लाट खड़का के अपने छपाइयां आखदा है सिंगा ने सरहद उत्ते बाद चला बोलना क्यों ना आप उन्हां दा जाके पहले ही लाड लो प्यारी बजीते ने फौजा कठिया की चप्पड़ चिड़ी दे मैदान दे ਇੱਥੇ ਆ ਕੇ ਨੇ ਸਭ ਤੋਂ ਮੋਰੇ ਤੋਪਾਂ ਮਿੜੀਆਂ ਉਦੋਂ ਮਗਰ ਬਣਾਈਏ ਹੱਥ ਨਾਲ ਦੀ ਕੰਧ ਉਦੋਂ ਮਗਰ ਇਹ ਆ ਪਾਤੀ ਚ ਚੜਿਆ ਇਹਦੇ ਆਲੇ ਦੁਆਲੇ ਜੋ ਇਹਨੇ ਜਹਾਦ ਦੇ ਨਾਮ ਤੇ ਚੋਰ ਡਾਕੂ ਇਕੱਠੇ ਕੀਤੇ ਸਨ ਉਹਨੇ ਖਤਰਾ ਆਪਣੇ ਆਪ ਨੂੰ ਨਾਮ ਜਹਾਦ ਨੂੰ ਖਤਰਾ ਧਰਮ ਨੂੰ ਖਤਰਾ ਹੁਣ ਪਿਆਰੀਓ ਉਧਰ ਬਾਬਾ ਬੰਦਾ ਸਿੰਘ ਬਹਾਦਰ ਨੇ ਛੱਤ ਤੋਂ ਚੜਾਈ ਕਰ ਦਿੱਤੀ ਉਹ ਚੜਿਆ ਫਿਰ ਅਕਾਲੀ ਚੋਟਾ ਮਾਰ ਕੇ ਉਸ ਟਾਕ ਤੇ ਲਟਕਾਈ ਪੈਣ ਝੰਗ ਦੀ ਉਹਦੇ ਮੋਢੇ ਤਰੀ ਦੁਨਾਲੀ ਪੁੱਤਰੀ ਕਾੜ ਦੀ ਉਸ ਜੈਸਾ ਕੁਠਾਲੀ ਬਲਦੀ ਲਾਰ ਜੋ ਉਹਦੇ ਨਿੱਤਰ ਦਿਨ ਵਖਾਲੀ ਤਾਰੇ ਢਲਕਦੇ ਉਹਦੀ ਤਾਕੇ ਚੱਟ ਨਾਲੀ ਝੁਕਿਆ ਕਾਲ ਵੀ ਆ ਪਾਸੇ ਰੜਦਾ ਵਾਲੀ ਜੁੱਧ ਦਾ ਦੇਵਤਾ ਉਹਦੇ ਦਰ ਤੇ ਖੜੀ ਸਵਾਲੀ ਜਾਮੇ ਮੌਤ ਵੀ ਬਾਬਾ ਬੰਦਾ ਸਿੰਘ ਬਹਾਦਰ ਅਣਪੰਚਾ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜਦੋਂ ਆ ਕੇ ਤੱਕਿਆ ਨਾ ਪਾਪੀ ਵਜੀਦੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ ਸਿੰਘ ਓ ਕਲੋਤਾ ਦੁਸ਼ਟ ਮਾਰ ਦਿਓ ਲਾ ਬਈ ਸੁਣਦਿਆਂ ਸਰ ਜੋਧਿਆਂ ਨੇ ਜੇ ਕਾਰੇ ਛੱਡੇ ਬਈ ਜੋਧਿਆਂ ਦਸਮ ਗ੍ਰੰਥ ਦੀ ਬਾਣੀ ਪੜੀਏ ਖੱਖੜ ਬਹਿੰਡੰ ਖਦਲ ਖੰਡੰ ਅਤਰਨ ਮੰਡੰ ਮਰਬੰਡੰ ਪੁਸਤਾਂ ਖੰਡੰ ਤੇਜ ਪ੍ਰਚੰਡੰ ਜੋਤ ਮੰਡੰ ਪਾਲ ਪ੍ਰਭੰ ਸੁਖ ਸੰਤਾ ਕੰਡੰ ਦੁਰਮਤ ਦੰਡੰ ਕਿਲਵ ਖੰਡੰ ਆਸੰਡੰ ਜੇ ਜੇ ਜਗ ਕਾਰਨ ਸੁਸਤ ਅਬਾਨ ਮੰਪਿਤ ਪਾਰਨ ਜੇ ਜਗ ਜੇ ਬਈ ਆਪਣੀ ਮਾਰ ਦੇ ਥੱਲੇ ਛੱਡ ਕੇ ਚਿਕਾਰੇ ਬਈ ਮਾਰ ਕੇ ਲੜਕਾਰੇ ਸਿੱਧਾ ਜਾਂ ਦਾਈ ਦੀ ਪੋਟ ਲਾਹੇ Thank you.
ਦੀ ਤੇ ਗੜ ਗੜ ਡਿੱਗਦੇ ਪੂਰੇ ਹੋ ਗਏ ਜਵਾਨ ਦੇ ਵੀਰ ਰੋਕ ਮਿਟਿਆ ਨੂੰ ਛੱਡ ਕੇ ਉੱਟੀਆਂ ਬਾਬਾ ਮਾਲੀ ਸਿੰਘ, ਬਾਬਾ ਕਰਮ ਸਿੰਘ, ਬਾਬਾ ਧਰਮ ਸਿੰਘ, ਬਾਬਾ ਬਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਹਰਦਾਸ ਜੀ ਤੇ ਬਾਬਾ ਦੀਪ ਸਿੰਘ ਜੀ ਵਰਗੇ ਮਹਾਨ ਯੋਧੇ ਨੇ। ਪਿਆਰਿਓ, ਸਿੰਘਾਂ ਨੇ ਵਰਦੇ ਗੋਲੀਆਂ ਵਿੱਚ ਵੀ ਆਪਣੀ ਜਾਨ ਦੀ ਪਰਵਾਹ ਨਾ ਕੀਤੀ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹਮੇਸ਼ਾ ਹੀ ਸ਼ਹੀਦੀਆਂ ਪਾਉਣ ਵਾਸਤੇ ਤਿਆਰ ਰਹਿੰਦੇ ਹੈ। ਪਿਆਰੀਓ, ਜਦੋਂ ਵੀ ਜਰਵਾਣੀਆਂ ਨੇ ਮਰੀ ਕਾਮ ਦੇ ਨਾਲ ਢਾਹ ਲਾਈ, ਭਾਵੇਂ ਤੁਰਕ ਸਨ, ਮੁਗਲ ਸਨ, ਵਿਦੇਸ਼ੀ ਹਮਲਾਵਰ ਸਨ, ਪਰ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਨੇ ਉਹਨਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਉਹ ਪੰਜਾਂ ਨਦੀਆਂ ਦੀ ਧਰਤੀ ਪੰਜਾਬ ਦੀ ਹੈ, ਉਹ ਜਿਹੜੀ ਮੌਤ ਦੀ ਹਿੱਕ ਤੇ ਵਸਦੀ ਹੈ, ਇੱਕੋ ਮਾਂ ਪੰਜਾਬਣ ਜੋ ਅਣਖ ਬਦਲੇ ਆਪਣੇ ਪੁੱਤ ਮਰਵਾ ਕੇ ਹੱਸਦੀ ਹੈ। ਆ ਐਵੇਂ ਭਰਮੈਂ ਸਾਡਿਆਂ ਕਾਤਲਾਂ ਨੂੰ ਅਸੀਂ ਹੋਵਾਂਗੇ ਦੋ ਜਾਂ ਚਾਰ, ਲੋਕੋ ਅਸੀਂ ਮਾਰਿਆ ਕਦੇ ਵੀ ਮੁੱਕਣਾ ਨਹੀਂ, ਐਡੀ ਲੰਮੀ ਹੈ ਸਾਡੀ ਕਤਾਰ। ਲੋਕੋ, ਹੁਣ ਜਦੋਂ ਪਿਆਰੀਓ ਸਿੰਘਾਂ ਨੇ ਪਹਿਲੇ ਦੋ ਹੱਥ ਮਾਰ ਦਿੱਤੇ, ਮਗਰ ਲੈ ਚੀਕਾਂ ਪਛਾਣ ਨੱਤਰੇ ਸਿੰਘਾਂ ਦੇ ਉਹ ਹਾਥੀ ਨਜ਼ਰੀ ਪਿਆ ਜਿਹਦੇ ਉੱਪਰ ਪਿਆਰੀਓ ਆ ਪਾਪੀ ਵਜੀਦਾ ਚੜ ਕੇ ਬੈਠਾ ਸੀ। ਵੇਖਦਿਆ ਸਰ ਪਾਪੀ ਨੂੰ ਸਾਰੇ ਸਿੰਘਾਂ ਨੇ ਪਿਆਰੀਓ ਕਮਾਨਾਂ ਦੇ ਉੱਪਰ ਤੀਰ ਚਾੜ ਲਏ ਤੇ ਚੁਣ ਚੁਣ ਕੇ ਵਜੀਦੇ ਦੀ ਛਾਤੀ ਵੀ ਛੱਡੇ। ਵਜੀਦਾ ਪੁੱਠਾ ਉੱਠੇ, ਪਾਵਾਂ ਟਲੀ ਖਾ ਕੇ ਧਰਤੀ ਤੇ ਡਿੱਗਾ। ਇਹਦੇ ਕੋਲ ਬਾਬਾ ਬਾੜ ਸਿੰਘ ਤੇ ਬਾਬਾ ਫਤਿਹ ਸਿੰਘ ਹੈ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਸਿੰਘ ਠਹਿਰੋ, ਇਹ ਪਾਪੀ ਨੂੰ ਇੰਨੀ ਛੇਤੀ ਨਹੀਂ ਜੇ ਮਾਰਨਾ, ਮਾਰਨਾ ਜ਼ਰੂਰ ਹੈ ਪਰ ਇਹਨੂੰ ਤੜਫਾ ਤੜਫਾ ਕੇ ਮਾਰਨਾ, ਪਤਾ ਤੇ ਲੱਗੇ ਇਹਨੇ ਕਿੱਡੇ ਵੱਡੇ ਵੱਡੇ ਗੁਨਾਹ ਕਰੇ ਨੇ। ਹੁਣ ਪਿਆਰੀਓ, ਸਿੰਘਾਂ ਨੇ ਬਾਬਾ ਜੀਆਂ ਦੇ ਕਹਿਣ ਤੇ ਇਹਨੂੰ ਬੜਦਾ ਮਗਰ ਪਾਇਆ, ਜਿਵੇਂ ਜੱਟ ਸੁਹਾਗਾ ਫੇਰਦਾ ਨਾ ਏਦਾਂ, ਪਰ ਸਿੰਘਾਂ ਨੇ ਵਜੀਦੇ ਦਾ ਸੁਹਾਗਾ ਫੇਰਿਆ। ਇਹਦੀ ਫਾਂਡ ਵਿੱਚ ਭਾਜੜ ਪੈ ਗਈ ਜਦੋਂ ਇਹ ਆਲੂ ਦੀ ਛਿਲਵਾਂਗ ਛਿਲਿਆ ਗਿਆ, ਸਿੰਘਾਂ ਨੇ ਬਾਬਾ ਜੀ ਅੱਗੇ ਪੇਸ਼ ਕੀਤਾ। ਬਾਬਾ ਜੀ ਕਹਿਣ ਲੱਗੇ, ਹਾਂ ਬਈ ਦੱਸ, ਤੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਮਾਸੂਮ ਲਾਲਾਂ ਉੱਪਰ ਇੰਨਾ ਕਰ ਕਿਉਂ ਢਾਇਆ? ਫਿਰ ਪਿਆਰਿਓ, ਇੱਕ ਜਵਾਬ ਨਾ ਦਿਓ ਆ, ਬਾਬਾ ਜੀ ਨੇ ਆਖਿਆ ਇਹਨੂੰ ਸਾੜ ਦੇਵੋ। ਸਿੰਘਾਂ ਨੇ ਤੇਲ ਪਾ ਕੇ ਇਹਨੂੰ ਅੱਗ ਲਾ ਦਿੱਤੀ, ਜਦੋਂ ਅੱਧ ਭੁੰਨਾ ਜਿਹਾ ਹੋ ਗਿਆ, ਅੱਗ ਬੁਝਾ ਕੇ ਪੁੱਠਾ ਦਰਖਤ ਦੇ ਨਾਲ ਟੰਗ ਦਿੱਤਾ। ਕਾਵਾ ਇਲਾ ਗਿਰਜਾ ਕੁੱਤਿਆਂ ਨੇ ਫਿਰ ਇਹਦਾ ਮਾਸ ਨੋਚ ਨੋਚ ਕੇ ਖਾਧਾ। ਪਾਪੀ ਕੇ ਮਾਰਨੇ ਕੋ ਪਾਪ ਮਹਾ ਬਲੀ ਹੈ। ਇਦੋਂ ਬਾਅਦ ਚ ਬਾਰੀ ਆਈ ਹੈ ਝੂਠਾ ਆਨੰਦ ਦੀ। ਲੋਕ ਤੈਨੂੰ ਸੁਚਾਨੰਦ ਕਹਿੰਦੇ ਸਨ ਪਰ ਸੀ ਝੂਠਾ ਆਨੰਦ। ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਤਾਂ ਮੂੰਹ ਕਾਲਾ ਕੀਤਾ, ਪਰ ਇਹਦੇ ਨੱਕ ਨੂੰ ਬਿੰਨਿਆ ਤੇ ਇਹਦੇ ਨੱਕ ਚ ਨਕੇਲ ਪਾਈ। ਮਾਫ ਕਰਨਾ, ਆ ਮੇਰੀਆਂ ਮਤਾਵਾਂ ਭੈਣਾਂ ਧਿਆਨ ਦੇਣ, ਜਿਹੜੀਆਂ ਆਪਣੇ ਨੱਕ ਤੇ ਕੰਨ ਬਿਣਦੀਆਂ ਹੈ ਨਾ, ਯਾਦ ਰੱਖੋ ਗੁਲਾਮੀ ਦੀ ਨਿਸ਼ਾਨੀ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਜ਼ਾਲਮਾਂ ਦੇ ਨੱਕ ਬਿਨ ਕੇ ਇਹਨਾਂ ਦੇ ਨੱਕਾਂ ਚ ਨਕੇਲਾਂ ਪਾਈਆਂ ਜਾਂਦੀਆਂ ਸੀ। ਅੱਜ ਦੱਸੋ ਤਾਂ ਕਿਹਨਾਂ ਦੀਆਂ ਗੁਲਾਮ ਹੋ? ਸਾਨੂੰ ਆਜ਼ਾਦ ਕਰਾਉਂਦੇ ਜਿਉਂਦੇ ਜਿਹਦੇ ਆਪ ਸ਼ਹਾਦਤ ਦਾ ਜਾਮ ਪੀ ਗਏ ਤੇ ਅੱਜ ਅਸੀਂ ਖੁਦ ਹੀ ਗੁਲਾਮ ਬਣੇ ਬੈਠੇ ਹਾਂ। ਆਪ ਹੀ ਨੱਕਾਂ ਨੂੰ ਸ਼ੇਰ ਕਰ ਕਰਕੇ ਕੋਕੇ ਵਾਲੀਆਂ ਪਾਈ ਬੈਠੇ ਹਾਂ। ਉਹ ਨਾ ਪਿਆਰੀਓ, ਇਹ ਜਾਲਮ ਜਦੋਂ ਧੀਆਂ ਭੈਣਾਂ ਚੋਂ ਚੋਕੇ ਜਾਂਦੇ ਸਨ, ਨਿਸ਼ਾਨੀ ਵਜੋਂ ਉਹਨਾਂ ਦੇ ਕੰਨ ਤੇ ਨੱਕ ਬਿੰਨ ਦਿੱਤੇ ਜਾਂਦੇ ਸਨ। ਤੇ ਆ ਇਹਨਾਂ ਨੂੰ ਆਪਣੇ ਹਾਰ ਸ਼ਿੰਗਾਰ ਨਾ ਸਮਝੀਏ, ਇਹ ਸਾਡੇ ਬਾਪੂ ਨੇ ਸਾਨੂੰ ਸਾਦੇ ਰਹਿਣ ਵਾਸਤੇ ਆਖਿਆ।
ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੇ ਜਿਹੋ ਜਿਹਾ ਸਾਨੂੰ ਬਣਾਇਆ ਉਹੋ ਜਿਹੇ ਬਣ ਜਾਵੋ ਇਹ ਨਾ ਸਮਝਿਓ ਕਿ ਬਿਊਟੀ 15 ਅੱਗੇ ਜੇ ਬੈਠ ਗਏ ਅਸੀਂ ਜਾ ਕਰਕੇ ਉਹ ਪੋਚੇ ਜੇ ਮੂੰਹ ਤੇ ਮਰਵਾ ਕੇ ਕਿ ਅਸੀਂ ਬੜੇ ਸੋਹਣੇ ਬਣ ਜਾਾਂਗੇ ਨਾ ਪਿਆਰਿਓ ਸਤਿਗੁਰੂ ਜੀ ਕਹਿੰਦੇ ਉਹ ਸੁੰਦਰ ਸੋਹਣੇ ਨੇ ਜਿਹੜੇ ਸਤਸੰਗਤ ਕਰਦੇ ਨੇ ਜਿਹੜੇ ਗੁਰੂ ਦਾ ਨਾਮ ਲੈਂਦੇ ਨੇ ਬਾਣੀ ਪੜ੍ਹਦੇ ਨੇ ਗੁਰੂ ਦੇ ਭੈ ਅੰਦਰ ਰਹਿੰਦੇ ਨੇ ਆ ਮੇਰੇ ਨੌਜਵਾਨ ਵੀਰ ਵੀ ਧਿਆਨ ਦੇਣ ਜਿਹੜੇ ਕਈ ਆਪਣੇ ਕੰਨਾਂ ਦੇ ਵਿੱਚ ਕੋਕੇ ਪਾਈ ਫਿਰਦੇ ਆ ਅੱਜ ਕੱਲ੍ਹ ਤੇ ਪਿਆਰਿਓ ਆਪਣੇ ਨੱਕ ਵੀ ਬਿੰਨੇ ਫਿਰਦੇ ਆ ਆ ਅੱਜ ਕੱਲ੍ਹ ਦੇ ਲੰਡੂ ਸਿੰਗਰਾਂ ਦੇ ਮਗਰ ਲੱਗ ਕੇ ਨਾ ਆ ਸਾਡੀ ਕੌਮ ਨੇ ਆਪਣੇ ਨੌਜਵਾਨੀ ਨੂੰ ਖਤਮ ਕਰਵਾ ਲਿਆ ਉਹ ਨਾ ਪਿਆਰਿਓ ਇੱਕ ਬਾਪ ਦਾ ਨਾ ਬਹੁਤ ਡਰ ਹੁੰਦਾ ਹੈ ਬੱਚੇ ਨੂੰ ਮੈਂ ਆਪਣੇ ਬਜ਼ੁਰਗਾਂ ਅੱਗੇ ਬੇਨਤੀ ਕਰਾਂ ਆ ਉਹੋ ਜਿਹਾ ਬਣੋ ਜਿਹੋ ਜਿਹਾ ਸਾਡੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਣਾਇਆ ਅਣਖੀਲੇ ਬੱਬਰ ਸ਼ੇਰ ਉਹ ਪਿਆਰਿਓ ਇੱਕ ਬਾਪ ਹੀ ਹੈ ਜੋ ਆਪਣੇ ਪੁੱਤਰ ਨੂੰ ਘੂਰ ਕੇ ਡਰਾ ਸਕਦਾ ਇੱਕ ਮਾਂ ਹੀ ਹੈ ਜੋ ਆਪਣੀ ਧੀ ਨੂੰ ਡਰਾ ਸਕਦੀ ਏ ਉਹਨੂੰ ਸਮਝਾ ਸਕਦੀ ਏ ਕਿ ਧੀਏ ਇੰਜ ਨਹੀਂ ਇੰਜ ਚੱਲਣਾ ਜਿਹੜੀ ਮਾਂ ਆਪ ਹੀ ਬਿਊਟੀ ਪਾਰਲਰ ਅੱਗੇ ਜਾ ਕੇ ਆਪਣੇ ਭਰਵੱਟੇ ਮਨਾਉਂਦੀ ਹੋਵੇ ਉਹਨੇ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਨਾ ਪਿਆਰਿਓ ਇਸ ਤਰ੍ਹਾਂ ਨਹੀਂ ਜੇ ਸਰਨਾ ਜਿਹੋ ਜਿਹੇ ਪਾਤਸ਼ਾਹ ਨੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਬੱਬਰ ਸ਼ੇਰ ਬਣਾਇਆ ਉਹੋ ਜਿਹਾ ਬਣੀਏ ਹੁਣ ਪਿਆਰਿਓ ਸਿੰਘਾਂ ਨੇ ਇਸ ਪਾਪੀ ਦਾ ਵੀ ਸੋਧਾ ਲਾਇਆ ਸਰਹੰਦ ਫਤਿਹ ਕੀਤੀ ਬਈ ਇੱਥੇ ਗੜ ਦਿੱਤਾ ਕੇਸਰੀ ਨਿਸ਼ਾਨ ਸਾਰੇ ਸਿੰਘਾਂ ਨੇ ਉਸ ਧਰਤੀ ਨੂੰ ਆਪਣੇ ਮਸਤਕ ਦੇ ਨਾਲ ਲਾਇਆ ਅਰਦਾਸ ਕਰਤੀ ਹੇ ਸ਼ੀਤੋ ਸਿੰਘਾ ਤੁਹਾਡੇ ਡੁੱਲੇ ਹੋਏ ਖੂਨ ਦੇ ਇੱਕ ਇੱਕ ਕਤਰੇ ਦਾ ਅਸੀਂ ਹਿਸਾਬ ਲੈ ਲਿਆ ਸਾਡੀ ਭੇਟ ਕਬੂਲ ਕਰੋ ਅਰਦਾਸ ਕਰਕੇ ਜਦੋਂ ਸਿੰਘਾਂ ਨੇ ਫਤਿਹ ਬੁਲਾਈ ਨਾ ਸਿੰਘਾਂ ਨੂੰ ਇਵੇਂ ਜਾਪਿਆ ਜਿਵੇਂ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀਆਂ ਨੇ ਖੁਦ ਹਾਜ਼ਰ ਹੋ ਕੇ ਫਤਿਹ ਦਾ ਜਵਾਬ ਦਿੱਤਾ ਹੋਵੇ ਜਦੋਂ ਸਾਹਿਬਜ਼ਾਦਿਆਂ ਨੂੰ ਪਾਪੀ ਸ਼ਹੀਦ ਕਰਨ ਲੱਗਿਆ ਸੀ ਨਾ ਸਾਹਿਬਜ਼ਾਦਿਆਂ ਨੇ ਆਖਿਆ ਸੀ ਜਿਸ ਜਗ੍ਹਾ ਤੇ ਅਸੀਂ ਸ਼ਹੀਦ ਹੋਵਾਂਗੇ ਉੱਥੇ ਖਾਲਸਾ ਰਾਜ ਕਾਇਮ ਹੋਵੇਗਾ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਕਾਇਮ ਕਰ ਦਿੱਤਾ ਇਸ ਮਹਾਨ ਬੱਬਰ ਸ਼ੇਰ ਦੀ ਕਰਨੀ ਤੇ ਕੁਰਬਾਨੀ ਨੂੰ ਯਾਦ ਕਰਦਿਆਂ ਹੋਇਆ ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ ਇਹ ਯੋਧੇ ਨੇ ਸਾਡੀ ਕੌਮ ਦੇ ਅਸੀਂ ਇਹਨਾਂ ਨੂੰ ਪਿਆਰਿਓ ਭੁੱਲੀਏ ਨਾ ਆ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 20ਵੀਂ ਸਦੀ ਦੇ ਵਿੱਚ ਪਿਆਰਿਓ ਬੜੇ ਸੰਤ ਮਹਾਂਪੁਰਖ ਹੋਏ ਪਰ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵਰਗਾ ਨਾ ਕੀ ਹੋਇਆ ਤੇ ਨਾ ਕਿਸੇ ਨੇ ਹੋਣਾ ਹੀ ਹੈ ਸ਼ਾਇਰ ਕਹਿੰਦਾ ਖੁਦਾ ਤੁਮਕੋ ਨਹੀਂ ਕਹਤੇ ਮਗਰ ਸ਼ਾਨੇ ਖੁਦਾ ਤੁਮ ਹੋ ਪਰ ਸੰਤਾਂ ਨੂੰ ਪਿਆਰਿਓ ਅੱਤਵਾਦੀਆਂ ਦਾ ਨਾਮ ਦਿੱਤਾ ਵੱਖਵਾਦੀ ਤੇ ਖਾੜਕੂ ਆਖ ਦਿੱਤਾ ਗਿਆ ਉਹ ਅਸੀਂ ਪੁੱਤਰ ਹਾਂ ਗੁਰੂ ਦਸ਼ਮੇਸ਼ ਜੀ ਦੇ ਉਹ ਕੀ ਕਹਿੰਦੇ ਆ ਸਾਨੂੰ ਸਰਦਾਰ ਬਾਕੀ ਹੱਕ ਸੱਚ ਲਈ ਲੜਦੇ ਰਹੇ ਮੁੰਡੋ ਤਾਈਓ ਰਿਹਾ ਏ ਸਾਡਾ ਕਿਰਦਾਰ ਬਾਕੀ ਉਹ ਬਾਬਰ ਨੂੰ ਜਬਰ ਕਰਨ ਵਾਲੇ ਸਾਡੇ ਪਾਤਸ਼ਾਹ ਨਾਨਕ ਨਿਰੰਕਾਰ ਬਾਕੀ ਔਰੰਗਜ਼ੇਬ ਨਾਲ ਜਿਨ੍ਹਾਂ ਦੀ ਖੜਕਦੀ ਰਹੀ ਧੰਨ ਗੁਰੂ ਗੋਬਿੰਦ ਸਿੰਘ ਕਲਗੀ ਧਰ ਬਾਕੀ ਬੰਦਾ ਸਿੰਘ ਵੀ ਬਾਕੀ ਦੀਪ ਸਿੰਘ ਬਾਕੀ ਉਹ 12 ਮਿਸਲਾਂ ਦੇ ਜਥੇ ਤਾਰ ਬਾਕੀ ਫੂਲਾ ਸਿੰਘ ਬਾਕੀ ਸ਼ਾਮ ਸਿੰਘ ਬਾਕੀ ਲਲੂਆ ਹਰੀ ਸਿੰਘ ਸਿਪਲ ਸਲਾਰ ਬਾਕੀ ਆ ਬਾਕੀ ਕੇਸਰੀ ਰੰਗ ਸ਼ਹਾਦਤਾਂ ਦਾ ਆ ਸਾਡੇ ਸੀਸ ਤੇ ਸਜੀ ਦਸਤਾਰ ਬਾਕੀ ਨਾਲ ਲੋਹ ਦੇ ਲਿਖੇ ਇਤਿਹਾਸ ਬਾਕੀ ਲੋਕੀ ਅੱਗ ਦੇ ਸਾਡੇ ਵਿਚਾਰ ਬਾਕੀ ਜ਼ਾਲਮ ਜ਼ੁਲਮ ਤੋਂ ਜਦੋਂ ਤੱਕ ਨਹੀਂ ਮੁੜਦੇ ਓਏ ਹੁੰਦੀ ਰਹੂਗੀ ਸਾਡੀ ਤਲਵਾਰ ਬਾਕੀ ਉਹ ਬਾਕੀ ਬਣਨ ਨੂੰ ਸਾਡਾ ਨਹੀਂ ਜੀ ਕਰਦਾ ਸਾਨੂੰ ਬਣਾਉਂਦੀ ਆ ਜ਼ਾਲਮ ਸਰਕਾਰ ਬਾਕੀ ਅੱਗੇ ਕੀ ਆਖਿਆ ਖੜਕੂ ਅਸੀਂ ਖੜਕੂ ਬਣਨਾ ਨਹੀਂ ਸੀ ਚਾਹੁੰਦੇ ਪਰ ਸਾਨੂੰ ਬਣਾ ਦਿੱਤਾ ਗਿਆ ਅਸੀਂ ਬਾਣੀ ਪੜਦੇ ਬੜੇ ਠੰਡੇ ਸਾਹ ਪਰ ਸਾਨੂੰ ਤੱਪਾ ਦਿੱਤਾ ਗਿਆ ਆ ਜਦੋਂ ਸਿੱਖ ਵਿਰੋਧੀ ਤਾਕਤਾਂ ਸਿੱਖਾਂ ਦੇ ਸਿਰ ਉੱਪਰ ਚੜ ਕੇ ਨੱਚਣ ਲੱਗੀਆਂ ਨਾ ਫਿਰ ਇਹਨਾਂ ਨੂੰ ਥੱਲੇ ਲਾਉਣ ਵਾਸਤੇ ਸਾਨੂੰ ਹਥਿਆਰ ਚੁੱਕਣੇ ਪਾਏ ਜਿਸ ਦਿਨ ਤੋਂ ਅਸੀਂ ਹਥਿਆਰ ਚੁੱਕੇ ਉਸ ਦਿਨ ਤੋਂ ਸਾਨੂੰ ਖਾੜਕੂ ਅੱਤਵਾਦੀ ਤੇ ਬਾਗੀ ਤੇ ਵੱਖਵਾਦੀਆਂ ਦਾ ਨਾਮ ਦੇ ਦਿੱਤਾ ਗਿਆ ਉਹ ਮੇਰੇ ਨੌਜਵਾਨ ਵੀਰੋ ਧਿਆਨ ਦਿਓ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਤੇ ਇੱਕ ਨਹੀਂ ਦੋ ਨਹੀਂ ਚਾਰ ਨਹੀਂ ਪੰਜ ਨਹੀਂ ਬਲਕਿ ਲੱਖਾਂ ਨੌਜਵਾਨ ਅੰਮ੍ਰਿਤ ਛਕਣ ਵਾਸਤੇ ਤਿਆਰ ਬੜ ਤਿਆਰ ਹੋ ਜਾਇਆ ਕਰਦੇ ਸਨ ਆਪਣੇ ਬਾਪੂ ਨੂੰ ਕੀ ਆਖਦੇ ਹੈ ਬਾਪੂ ਜੀ ਲੋਕੀ ਵੇਚ ਕੇ ਜ਼ਮੀਨਾਂ ਵੱਡੀਆਂ ਗੱਡੀਆਂ ਲੈਣ ਤੁਹਾਡਾ ਪੁੱਤ ਹੋ ਗਿਆ ਭਿੰਡਰਾਂ ਵਾਲਿਆਂ ਦਾ ਫੈਨ ਸਾਡੇ ਲਹੂ ਵਿੱਚ ਅਣਖ ਆਖਰੀ ਸਾਹ ਤੱਕ ਰਹਿਣੀ ਹੈ ਬਾਪੂ ਵਿੱਚ ਦੇ ਕਿੱਲਾ ਮੈਂ 1-47 ਲੈਣੀ ਹੈ ਐਡਾ ਮਹਾਨ ਜਦਾ ਭਿੰਡਰਾਂ ਵਾਲਾ ਬੱਬਰ ਸ਼ੇਰ ਅੱਜ ਇਹਨੇ ਪਿਆਰਿਓ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਪਾਲੇ ਪਾ ਦਿੱਤੇ ਉਹ ਪਿਆਰਿਓ ਜਨਰਲ ਕੁਲਦੀਪ ਬਰਾੜ ਆ ਸਾਡੇ ਤੋਂ ਪਹਿਲਾਂ ਪਤ ਦੇ ਮਹਾਨ ਕਥਾਵਾਚਕ ਸਿੰਘ ਸਾਹਿਬ ਜੀ ਉਹਨਾਂ ਨੇ ਆਪਾਂ ਨੂੰ ਦੱਸਿਆ ਜਨਰਲ ਕੁਲਦੀਪ ਬਰਾੜ ਜੀ ਨੇ ਕਿਤਾਬ ਲਿਖੀ ਹੈ ਜਿਹਦਾ ਵਿਸ਼ਾ ਹੈ ਦ ਟਰੂ ਸਟੋਰੀ ਆਫ ਆਪਰੇਸ਼ਨ ਬਲੂ ਸਟਾਰ ਸਾਕਾ ਨੀਲਾ ਤਾਰਾ ਇਸ ਵਿੱਚ ਇਹਨੇ ਖੁਦ ਲਿਖਿਆ
इंदिरा गांधी ने साडी मीटिंग रखी, इस विच ने की आख्या भाई मैनू पिंडरां वाले तो खौफ होंदा, पिंडरां वाला मैनू सुपने आके घुड़दा, उहदे चेले बाल के जिन्हां दे मोढ़िआं ते AK-47 ना उह मैनू सुपने च आके घेरदे ने, मैनू पिंडरां वाला जिंदा जां मुड़दा चाहीदा मेरे अगे पेश कीता जावे। या प्यारिओ साडे अपणिआं ने साडी कौम दे नाल गदारी कीती, साडी कौम दा पहरावा पा के, मैं उहनां दे नाम लैण तो झिझका ना, वैसे सारे जाणदे ही हो मेरे बापू दी गोद इत्थे मैं जो बोलांगी मैं सच बोलांगी, मैनू किसे कोलों भी डरन दी कोई लोड़ नहीं। मैं शायद कई कह देंदे ने जे जे तुसीं कुड़ी हो एक नौजवान ते तुसीं स्टेज दे उपर एदां इन्हां सरकारां दे नाम ना लिया करो, मैं कलगी तरपाछा दी थी हाँ, मैनू किसे कोलों डरन दी कोई लोड़ नहीं, जिन्ना चिर तक मेरा बापू मेरे नाल है, जिहो जिहा गुरु साहिब जी ने अपनियां बच्चियां नूं रहण वास्ते आख्या, जिहो जिहा पहरावा बख्शिया, जिहो जिहा सानूं बणाया, जिथे वीरां नूं आख्या कि बंब बन के जीवो उत्थे सानूं भी आख्या कि राइफलां बन के जीवो, मैनूं डरन की कोई लोड़ नहीं, मैं जो बोलांगी मैं सच बोलांगी। अज जिवें कि प्यारे बादल तारा लौंगोवाल ते रामू वालिया जिन्हां ने सिख कौम दे नाल बहुत वड्डी गदारी कीती, शायर कहिंदा है जदों सानू मार पई अपने हत्थ मार पई, रुख रोपिया घोड़े विच देख दस्ता तक डरां नूं लाया ता अपने ने, अमृता रोपिया बदल दी वेख दुनिया लांबू चिखां नूं लाया ता अपने ने, बाजा वाले दे पुत शहीद हो गए नीहां विच चढ़वाया ता अपने ने, पर इह वी गल याद रखो ओए कौण पुछदा कावां ते कुत्तिआं नूं, आ पिंजरे बंद हमेशा ने शेर हुंदे उहनां कौमां नूं सदा जहान पुजे जिन्हां कौमां दे मर्द दलेर हुंदे, ओह बेड़ा कम्म दा उदों है गर्क हुंदा जदों अपना ही कोई गदार होवे, वारस कौम दे जेकर होर चंगे सिख कौम दी कदे ना हार होवे, जे साडी कौम दे वारस चंगे होण ना ता प्यारियो एक कौम कदे भी मर नहीं सकती, हमेशा चढ़ती कला दे विच ही रहेगी। ए प्यारियो सरकारां ने समय समय तो चाला चलिया सिख कौम नूं खत्म करन वास्ते, आ PTC पंजाबी चैनल चलदा सारे ध्यान दिओ, ध्यान देने वाली गल है TV ते PTC पंजाबी चैनल ते रोज धन गुरु रामदास महाराज सच्चे पातशाह उन्हां दे पावन पवित्र अस्थान सचखंड श्री हरिमंदर साहब तो जिथे गुरबाणी चलती है अमृत वेले ते सोदर दे समय ते कुछ समय बाद वो चैनल ला के वेखियो अश्लील फिल्मां लच्चर गाने जिथे चलते हैं, वो प्यारियो जे इन्हां नूं आखिए कि उसे चैनल ते धर्म जदों मोर्चा फिल्म विखाओ इन्हां नूं मौत पैंदी है, जे आखिए इत्थे तूफान सिंह मूवी ला देवो इन्हां नूं मौत पैंदी है, ए प्यारियो इन्हां दा मोटिव ही इह कि आ काम नूं खत्म कर देना, क्यों जानदीए इह काम जिहड़ी सिख काम है इह किसे तों बंबां बंदूकां जा किसे होर हथियार नाल खत्म हो नहीं सकी, तां क्यों ना इन्हां दी नौजवानी नूं गर्क कर दिता जावे, क्योंकि प्यारियो जदों भी इन्हां खिलाफ बगावत करनी है नौजवान मेरे वीर ही कर सकदे ने, ते वीरो अणख नाल जीवो खंडे बाटे दा अमृत छको, धन गुरु गोबिंद सिंह महाराज जीआं दे धीआं ते पुत्तर अखवाण दे हकदार बनो, ते प्यारे जो सानू समा दिता गया सी ओह पूरा हो चुकिया, समाप्त हो चुकिया, ते इत्थे जत्थे नूं बख्शो जी छुट्टियां, सारी संगत दा धन्नवाद, नहीं ते प्यारे जिस तरह आप संगत सजी बैठी है असीं होर वी समा ला दिंदे पर प्यारे साडी मजबूरी है, वैसे भी सानू प्यारे असीं काफ़ी लेट समा मिलिया है सानू, असीं कल सवेरे तड़के सरसे दीवान ते जाणा उत्थे जा करके संगतां दे दर्शन करने जांदिआं भी समा लग जांदा घर जाके, बस प्यारियो उधर नूं तैयारी कर देनी है, ते सारी संगत दा फिर तो धन्नवाद करदे आं असीं इस दे योग नहीं सां जिन्हां आप सब ने माण दे करके नवाजिया, बाबा जीआं दे अज अस्थान ते सजे बैठे हो नमाणिआं दे लई चढ़दी कला लई अरदास करियो, जिस जत्थे नूं अपने चरणां नाल जोड़ी रखियो, आ जिहड़ी साडी सिक्खी है ना इह केसां ते सवासां दे संग निभ जावे, समुच्चे ही मेरे नौजवान वीरां दा, समुच्चे प्रबंधक जनां दा, साउंड वालिआं दा, मूवी वाले वीरां दा, कैमरामैन जी दा, सारिआं दा ही तहि दिल तों धन्नवाद, कोटान कोट शुकराना, रोम रोम स्वास्था वास धन्नवाद, सतगुरु धन गुरु ग्रंथ साहिब जी महाराज जीआं दा। प्यारियो अपनी कौम दे महान योधिआं दी चढ़दी कला वास्ते अरदास करिया करो, आ भाई जगतार सिंह वारा प्यारियो जिहड़ा योधा अजे जेड़ दे विच है अपनी सजा भी भुग चुकिआ, आ जिहड़ी इन्हां सरकारां ने प्यारियो आ केस बणाए सी, आ पापियां दे सोधे ते लाए सी, पर इन्हां ने उन्हां नूं जुलम समझिआ ते उस योधे नूं जेड़ दे विच बंद कर दित्ता, ओ प्यारियो जो योधा किते जेड़ चों बाहर हुंदा ना आ जिहड़े साडी कौम दे नाल गदारी करदे है बेअदबी करदे है, ओ प्यारियो फिर इस योधे ने
ਇਹਨਾਂ ਪਾਪੀਆਂ ਨੂੰ ਇਮਲੀ ਦੇ ਦਰਖਤ ਦੇ ਨਾਲ ਬੰਨ ਕੇ ਕੋਰੜੇ ਮਾਰਿਆ ਕਰਨੇ ਸੀ। ਇਹ ਜਿਹੜਾ ਸਾਡਾ ਇਤਿਹਾਸ ਹੈ ਨਾ ਪਿਆਰਿਓ, ਬਹੁਤ ਹੀ ਬਰੋੜ ਇਤਿਹਾਸ ਹੈ, ਲਾਈਕ ਮਾਣ ਮੱਤਾ ਇਤਿਹਾਸ ਹੈ। ਸ਼ਾਇਰ ਕਹਿੰਦਾ ਜਿਹੜੇ ਭੁੱਲ ਜਾਂਦੇ ਕਾਰਨਾਮੇ ਪਿਓ ਦਾਦਿਆਂ ਦੇ, ਉਹ ਪਣ ਫਟਕਾਰਾ ਲੋਕੀ ਉਹਨਾਂ ਦੀ ਔਲਾਦ ਨੂੰ, ਉਹਨਾਂ ਨੂੰ ਜੱਗ ਫਟਕਾਰਾ ਪਾਉਂਦਾ ਜਿਹੜੇ ਆਪਣੇ ਪਿਓ ਦਾਦੇ ਦੀਆਂ ਕਰਲੀਆਂ ਤੇ ਕੁਰਬਾਨੀਆਂ ਨੂੰ ਭੁੱਲ ਜਾਂਦੇ ਹੈ। ਉਹ ਨਾ ਪਿਆਰਿਓ ਇਹੀ ਵਾਰ ਵਾਰ ਬੇਨਤੀਆਂ ਕਰਦੇ, ਸਮਾਗਮ ਮਨਾਏ ਵੀ ਤਾਂ ਹੀ ਸਫਲੇ ਹੈ ਜੇ ਅਸੀਂ ਗੁਰੂ ਵਾਲੇ ਬਣਾਂਗੇ। ਆਓ ਪਿਆਰਿਓ ਹੁਣ ਕੋਈ ਵੀ ਰਸਨਾ ਬਾਂਝੀ ਨਾ ਰਹੇ, ਜਿੱਥੇ ਨੂੰ ਇੱਥੋਂ ਹੀ ਬਖਸ਼ ਛੁੱਟੀਆਂ ਤੇ ਗੱਜ ਕੇ ਫਤਿਹ ਬੁਲਾਓ ਜੀ, ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਸਿਰਫ 2 ਮਿੰਟ ਬੈਠੇ ਰਹੋ ਕਿਉਂਕਿ ਹੁਣ ਹਾਜ਼ਰੀ ਦਾ ਪੀਰੀਅਡ ਆ ਗਿਆ ਹੈ। ਜੇ ਕੋਈ ਬੱਚਾ ਸਾਰਾ ਦਿਨ ਕਾਲਜ ਵਿੱਚ ਰਹੇ ਪਰ ਹਾਜ਼ਰੀ ਲਵਾਵੇ ਨਾ, ਫਿਰ ਗੱਲ ਬਣਦੀ ਨਹੀਂ ਗੀ, ਕਿਉਂਕਿ ਕਾਲਜ ਵੇਲੇ ਉਹਦੀਆਂ ਹਾਜ਼ਰੀਆਂ ਵੀ ਨਾਲ ਵੇਖੀਆਂ ਜਾਂਦੀਆਂ। ਹੁਣ ਹਾਜ਼ਰੀ ਦਾ ਪੀਰੀਅਡ ਹੈ, ਭਾਵ ਅਰਦਾਸ ਹੋਣੀ ਆ ਤੇ ਜ਼ਿਆਦਾ ਨਹੀਂ, ਸਿਰਫ 10 ਮਿੰਟ ਲੱਗਣੇ ਆ ਤੇ ਆਪਾਂ ਸਾਰੇ ਚਲੇ ਜਾਈਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਮਗਰ ਜਾਣੇ, ਗੱਲ ਸ਼ੋਭਾ ਵਾਲੀ ਨਹੀਂ ਆ। ਇਸ ਕਰਕੇ ਤੁਸੀਂ ਜਿੰਨੇ ਬੈਠੇ ਹੋ ਇੰਨਾ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਨਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਤੁਰਨਗੇ ਤੇ ਆਪਾਂ ਸਾਰਿਆਂ ਨੇ ਸੁਖਾਸਨ ਸਾਹਿਬ ਤੱਕ ਉਹਨਾਂ ਦੇ ਪਿੱਛੇ ਜਾਣਾ ਹੈ। ਇੰਨਾ ਸਤਿਕਾਰ ਕਰਨਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਇਸ ਕਰਕੇ ਸਿਰਫ 5-7 ਮਿੰਟ ਹੋਰ ਲੱਗਣੇ ਆ, ਕੋਈ ਵੀ ਭੈਣ ਕੋਈ ਵੀਰ ਜਾਣ ਦੀ ਖੇਚਲ ਨਾ ਕਰੇ, ਸਿਰਫ 2-4 ਮਿੰਟ, 5-7 ਮਿੰਟ ਲੱਗਣੇ ਆ। ਸੋ ਇਸੇ ਬੀਬੀ ਦਲੇਰ ਕੌਰ ਜੀ ਖਾਲਸਾ ਔਰ ਉਹਨਾਂ ਦਾ ਢਾਡੀ ਜਥਾ, ਜਿਨ੍ਹਾਂ ਬੜੇ ਪਿਆਰ ਨਾਲ ਆਪਾਂ ਨੂੰ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਸੁਣਾਇਆ, ਚੱਪੜ ਚੜੀ ਦਾ ਜੰਗ। ਜਦੋਂ ਅਸੀਂ ਇਤਿਹਾਸ ਦੀ ਘੋਖ ਕਰਦੇ ਹਾਂ, ਅਸਲ ਇਹਦਾ ਪਹਿਲਾ ਨਾਮ ਸੀ ਛੱਪੜ ਝਿੜੀ। ਅੱਜ ਤੱਕ ਬੜੇ ਨਾਮ ਬਦਲੇ ਆ, ਕਲਕੱਤਾ, ਕੋਲਕਾਤਾ, ਬੰਬਈ, ਮੁੰਬਈ, ਬਦਲਦੇ ਆ ਰਹੇ ਨੇ ਨਾਮ। ਇਹਦਾ ਪਹਿਲਾ ਨਾਮ ਸੀ ਛੱਪੜ ਝਿੜੀ। ਛੱਪੜ ਸੀ, ਉਹਦੇ ਲਾਗੇ ਬਹੁਤ ਜ਼ਿਆਦਾ ਦਰਖਤ ਸਨ, ਜਿੱਥੇ ਦਰਖਤ ਹੁੰਦੇ ਨੂੰ ਝਿੜੀ ਕਹਿੰਦੇ ਸਨ। ਇਤਿਹਾਸਕਾਰ ਲਿਖਦੇ ਛੱਪੜ ਝਿੜੀ ਸੀ, ਫਿਰ ਬਦਲਦਾ ਬਦਲਦਾ ਉਹ ਛੱਪੜ ਝਿੜੀ ਹੋ ਗਿਆ, ਅੱਜ ਕੱਲ੍ਹ ਅਸੀਂ ਇਹਨੂੰ ਛੱਪੜ ਝਿੜੀ ਕਹਿੰਦੇ ਹਾਂ। ਬੜੇ ਪਿਆਰ ਨਾਲ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਥਾਪੜੇ ਦਾ ਸਦਕਾ, ਜੋ ਬਾਬਾ ਬੰਦਾ ਸਿੰਘ ਜੀ ਬਹਾਦਰ ਵਜ਼ੀਰ ਖਾਨ ਨੂੰ ਸੋਧਣ ਵਾਸਤੇ ਆਏ ਤੇ ਸੋਧਿਆ ਤੇ ਸਿੱਖ ਰਾਜ ਦਾ ਝੰਡਾ ਜਿਨ੍ਹਾਂ ਨੇ ਲਹਿਰਾਇਆ, ਉਹਨਾਂ ਦਾ ਇਤਿਹਾਸ ਆਪਾਂ ਨੂੰ ਸਰਵਣ ਕਰਵਾਏ। ਸਟੇਜ ਵੱਲੋਂ ਦਮਦਮੀ ਟਕਸਾਲ, ਆਸਟ੍ਰੇਲੀਆ, ਈਸਟ ਲੰਡਨ ਅਤੇ ਗੁਰਦੁਆਰਾ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਦੀ ਜੋ ਸਮੂਹ ਪ੍ਰਬੰਧਕ ਕਮੇਟੀ ਹੈ, ਸਾਰਿਆਂ ਵੱਲੋਂ ਸੰਗਤਾਂ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ। ਸੋ ਆਪ ਜੀ ਨੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਭਾਈ ਸਾਹਿਬ ਜੀ ਗੁਰੂ ਸਾਹਿਬ ਦੇ ਖਜੂਰੇ ਵਿੱਚ ਬੈਠ ਕੇ 6 ਪੌੜੀਆਂ ਆਨੰਦ ਸਾਹਿਬ ਦਾ ਪਾਠ ਕਰਨਗੇ, ਉਪਰੰਤ ਗੁਰੂ ਚਰਨਾਂ ਵਿੱਚ ਸਮਾਪਤੀ ਦੀ ਅਰਦਾਸ, ਮੁੱਖ ਵਾਕ ਕੜਾਹ ਪ੍ਰਸ਼ਾਦ ਦੀ ਦੇਗ, ਫਿਰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਚੱਲਣਗੇ ਤੇ ਸੰਗਤ ਸਾਰੀ ਨੇ ਪਿੱਛੇ ਜਾਣਾ ਹੈ। ਉਹਨਾਂ ਚਿਰ ਆਪ ਜੀ ਨੇ ਬੈਠੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।